واجعلوا العقدة من لساني يفقهوا قولي رب زدني علما. اللهم صل على محمد وعلى آل محمد كما صليت على إبراهيم وعلى آل إبراهيم إنك حميد مجيد. اللهم بارك على محمد وعلى آل محمد كما باركت على إبراهيم وعلى آل إبراهيم إنك حميد مجيد. أعوذ بالله السميع العليم من الشيطان الرجيم. لقد كان في يوسف وإخوته آيات للسائلين إذ قالوا ليوسف وأخوه أحب إلى أبينا منا ونحن عصبة إن أبانا لفي ضلال مبين. اقتلوا يوسف أو اطرحوه أرضا يخل لكم وجه أبيكم وتكونوا من بعده قوما صالحين. ہر قسم دی حمد و ثنا اللہ رحیم و کریم واسطے، بے شمار ان گنت درود و سلام سید الاولین والآخرین امام کائنات جناب محمد الرسول اللہ صلی اللہ علیہ وآلہ وسلم بھی ذات گرامی تھے. بھائیوں، اس مالک دا بے حد شکر ہے جس اللہ نے اس گئے گزرے دور دے اندر مینو اور تسانو اپنے گھر وچ آنے دی توفیق عطا فرمائی ہے. اللہ اپنی بارگاہ دے اندر منظور فرمایا ہے، اے اس دا فضل کرمی ہے. نہیں تے اس وقت کئی قسم دیا محفلہ نے، کئی سلطان راہی تے شوقین نے، کئی اللہ دے قرآن دے شوقین نے. کیا مولانا جی ہے نا، کئی ٹی وی تے بیٹھے نے، کئی وی سی آر تے بیٹھے نے. لیکن بھائیو، ایک بات یاد رکھنا، ہمیشہ اپنے گھر کوئی اونوں ہی سادا جدے نال کسے نوں پیار ہوئے. کدی کسے دشمن نوں اپنے گھر نہیں سدیا. معلوم ہوندا ہے آ جڑے دوست بزرگ اللہ دے گھر وچ آئے ہاں، اللہ نے آن دی توفیق دتی تے آیا. جڑے نہیں آئے وہ اے نہ سمجھن کہ ساڈی کوئی بہادری اسی رب دے گھر چ نہیں گئے، بلکہ وہ سمجھن کہ ساڈی بد قسمتی ہے جیہدا گھر ہے اس گھر والے سانوں اپنے گھر نہیں جان دتا.
اللہ سبنا دالا قبول فرمائے. آمین. اے بڑی بابت برکت مجلس ہے اور مولانا صادق صاحب دی زبانی تسا سن لیا ہے کہ اے مجلس حافظ محمد اعظم انہاں دے قرآن مکمل ہون تے اے منعقد کیتی گئی ہے. اے تے پتہ اگلے جہان لگنا ہے نا کہ اس قرآن دا مل کنا کو ہے. دیکھنا نبی علیہ الصلوۃ والسلام نے فرمایا کہ جڑا حافظ ہے نا حافظ قرآن حافظ دے والدین نو قیامت والے دن اللہ ایسا نورانی تاج دین گے جی دی روشنائی سورج نالوں بھی زیادہ ہوئے گی. تے حافظ دا مقام نبی علیہ السلام فرماندے نے جڑا حافظ قرآن قرآن پڑھ کے عمل کرے گا نا اللہ قیامت نو انبیاء دا ساتھ نصیب فرما دین گے. اور مبارک دے حقدار نے وہ استاد جنہاں نے اتنی محنت نال اس نوجوان نو اس بچے نو اللہ دا قرآن سکھایا ہے. دعا کرو اللہ اس مدرسے نو قیامت تک جاری اور ساری رکھے. اور وہ والدین بھی مبارک دے حقدار نے اور وہ نوجوان بھائی محمد غوث جنہاں نے کھانے دے انتظام کیتا ہے وہ ساتھی بھی مبارک دا حقدار ہے کہ اتنے مہمانہ دا انہوں نے کھانے دا انتظام کیتا اور بہترین انتظام اللہ انہوں نے کھانے اندر برکتہ فرمایا ہے. اللہ اس مسجد نو قیامت تک آباد فرمایا ہے. تسی سن رہے ہو کہ میرے ذمہ موضوع حضرت یوسف علیہ السلام دا جڑا قصہ ہے نا وہ لگایا گیا ہے. فضائل قرآن دے موضوع تے ساڈی جماعت دے نوجوان خطیب مولانا عبدالستار نیادی صاحب خطیب اعظم کول لکھپت انشاءاللہ انہاں دا تفصیلی اے بیان ہوئے گا. اللہ اس نوجوان دی عمر چ برکت فرمائے. دس رہنے کہ بڑی محنت نال آئے نے بڑی محنت کیونکہ بساں گڈیاں دی ہڑتال ہے. اللہ انہاں دا آنا قبول فرمائے. اللہ اس نوجوان دی عمر چ برکت فرمائے جنہاں نے کھانے دا انتظام کیتا نا مہر محمد غوث. اللہ پاک انہاں دی اولاد نو نیک بنائے کاروبار دے اندر برکتاں فرمائے اور نمازی بنائے ہر قسم دی پریشانی تو اللہ محفوظ فرمائے. آمین. دیکھنا سورہ یوسف دیاں آتاں پڑھیاں نے تے سورہ یوسف پتہ کتنے سپارے چ بارہویں سپارے چ سورت یوسف شروع ہوندی بارہویں سپارے چ اور اللہ نے اس سورت وچ بارہ پڑاواں دا تذکرہ کیتا ہے بارہ بھائیاں دا. اور بعض کہندے نے کہ ادھر رکوع بھی بارہ ہی نے یا گیارہ نے یا بارہ نے باہر کیف اللہ تعالی نے حضرت یعقوب علیہ السلام نو بارہ بیٹے دیتے سن بارہ بیٹے وہ دی مرضی ہے نا چاہے تے بارہ دے چھڑے چاہے تے ایک بھی نہ دے دے وہ دی مرضی. ابراہیم نو 80 سال تک نہ دے وے وہ دی مرضی. جناب زکریا علیہ السلام نو 120 سال تک نہ دے وے وہ دی مرضی. پیر علی حجویری نو ساری زندگی نہ دے وے تے جے دین تے آوے نا تے مریم مانگ دی نہیں اللہ کنواری نو دے چھڑ دے وہ دی مرضی. مارن لکھے نا اے پتران دی فوج دیتی پتران دی فوج دیتی حضرت یعقوب نو تھیاں تے پتر دیتے حضرت ایوب نو نریائیں دھیاں دیتیاں لوت محبوب نو تے کئیاں نو دیتا کچھ نہیں. شعیب منگدے تر گئے نے اللہ نے بیٹا نہیں دیتا تے یعقوب نبی نو کٹھے ہی بارہ دے چھڈیا. اللہ اکبر اللہ کتنا اللہ بے پرواہ. مکے والیاں نے مدینے دے یہودیاں دے ذریعے اللہ دے پاک پیغمبر جناب محمد کریم صلی اللہ علیہ وسلم کو اے سوال کیتا کہ حضرت تسی جو کہندے ہو میں اللہ دا سچا رسول ہاں تے سانو اے دسو جناب یعقوب علیہ السلام کنعان دے اندر پیدا ہوئے نے تے مصر کس طریقے نال چلے گئے نے. اے سوال کیتا انہوں نے بھائی یعقوب علیہ السلام پیدا کنعان چ ہوئے
تے مصر کیویں چلے گئے؟ یا صحابہ کرام رضوان اللہ علیہم اجمعین نے اللہ دے پاک پیغمبر کے درخواست کی تھی، سونے سانو ذرا قرآن چ کوئی سونا جا قصہ تے سنا، کوئی سونا جا قصہ تے میرے نبی دے صحابہ اللہ نو اینے پیارے لگتے سن، ادھر صحابہ نے خواہش ظاہر کی تھی، اللہ نے سورہ یوسف نازل فرما دیتی، فرمایا بسم اللہ الرحمن الرحیم الف لام را تلک آیات الکتاب المبین انا انزلناہ قرآنا عربیا لعلکم تعقلون نحن نقص عليك احسن القصص بما اوحينا اليك هذا القران وان كنت من قبله لمن الغافلين اللہ پاک فرماندے نے اے میرے محبوب اسی تانوں قرآن دی آیتاں پڑھ کے سنانے آ، نہنو نقص علیکا اسا قرآن نو عربی دے اندر نازل کیتا ہے تاکہ مکے والے سمجھ سکن، جگہ دے پیر فرماندے نے اے میرے صحابیو اے دنیا دے رہن والے لوگو عربیاں لوگاں نال پیار کریا کرو، عربیاں نال محبت رکھیا کرو، یا رسول اللہ اے کادے واسطے؟ آپ فرماندے نے اس کر کے میں بھی عربیاں تے جی رب نے کتاب دیتی او بھی عربی ہے، تے جنتیاں دی بولی بھی عربی ہے، اللہ پاک سانو توفیق عطا فرمایا، اللہ پاک فرماندے نے نحنو نقص علیکا احسن القصص سونیا تیرے یار کہندے نے سونا جا قصہ سننا ہے، تیرے صحابہ کہندے نے سونا جا قصہ سننا ہے، اللہ پاک فرماندے نے اے میرے محبوب میں سونا جا قصہ سنانا، میں تیرے تے قصہ نازل فرما دینا تے تو اپنے صحابہ نو سنا دے، نہنو نقص علیک احسن القصص، جناب یوسف علیہ السلام دے قصے نو نا اللہ نے احسن القصص کیا ہے، یعنی کہ بڑا ہی چنگا قصہ، بڑا ہی چنگا، اللہ اکبر، اللہ تے کسے دی ابتدا؟ اللہ دے پاک پیغمبر جناب یوسف علیہ السلام اجے تھوڑی عمرے 6 سال یا 7 سال یا 8 سال یا 13 سال دی عمرے تے شب قدر دی رات جمعہ دا دن اللہ دے پاک پیغمبر جناب یوسف علیہ السلام سوتے ہوئے نے، تے سوتیاں ایک خواب آندی ہے، تے خواب دے اندر کی دیکھتے ہیں؟ رب دا قرآن کہندا ہے اذ قال یوسف لابیہ یا اباتے انی رأیت احد عشر کوکبا والشمس والقمر رأیتہم لی ساجدین اللہ دے نبی یوسف علیہ السلام نو خواب آندی ہے، دن چڑھدا ہے، بابے دے سامنے بہ جاندے نے، آندے نے یا آباتے اے میرے ابا جی، یا آباتے اے میرے ابا جی، دیکھو نا بولن دا انداز، عمر تھوڑی ہے لیکن باپ نو بلان دے انداز دیکھو کیسے دے، اللہ سانو بھی والدین دا ادب تے احترام کرن دی توفیق عطا فرمایا، او بھائی میرے ویر سن، صرف اور صرف ایک ماں ہے ایک باپ ہے جنوں ویکھن دے نال اللہ نے حج مبرور دا اجر رکھیا ہے، جنوں ویکھن دے نال، تے ا دیکھو نبیاں دے بلان دے انداز کیسے نے، کہندے نے یا آباتے اے میرے ابا جی، اے میرے ابا جی، بچپن یوسف علیہ السلام دا
ਛੋਟੀ ਉਮਰ ਕਹਿੰਦੇ ਨੇ ਯਾ ਆਬਾ ਤੇ ਇਹ ਮੇਰੇ ਅੱਬਾ ਜੀ ਇੰਨੀ ਰਾਈ ਤੋਂ ਆਹਦਾ ਆਸ਼ਾਰਾ ਕਉ ਕਬਨ ਅੱਬਾ ਜੀ ਮੈਨੂੰ ਰਾਤੀ ਖਾਬ ਆਈਏ ਮੈਂ ਵੇਖਿਆ ਚੰਨ ਤੇ ਸੂਰਜ ਤੇ 11 ਸਿਤਾਰੇ ਚੰਨ ਤੇ ਸੂਰਜ ਰਾਏ ਤੋਂ ਹੁਮ ਲੀ ਸਾਜੇ ਦੀਨ ਅੱਬਾ ਜੀ ਮੈਂ ਵੇਖਿਆ ਕਿ ਇਹ ਮੈਨੂੰ ਸਜਦਾ ਕਰ ਰਹੇ ਨੇ ਅੱਬਾ ਜੀ ਮੈਂ ਦੇਖਿਆ ਮੈਨੂੰ 11 ਸਿਤਾਰੇ ਤੇ ਚੰਨ ਤੇ ਸੂਰਜ ਇਹ ਮੈਨੂੰ ਸਜਦਾ ਕਰ ਰਹੇ ਨੇ ਤੇ ਬਾਪ ਚੂੰਕਿ ਨਬੀ ਸੀ ਗੱਦੀ ਬੜੀ ਭਾਰੀ ਹੈ ਬੜੀ ਬੜੀ ਵੱਡੀ ਗੱਦੀ ਹੈ ਬਾਪ ਖੁਦ ਨਬੀ ਹੈ ਤੇ ਅੱਗੇ ਉਹਦਾ ਬਾਪ ਨਬੀ ਤੇ ਅੱਗੇ ਦਾਦਾ ਨਬੀ ਹੈ ਜਨਾਬ ਯਾਕੂਬ ਅਲੈਹਿਸ ਸਲਾਮ ਖੁਦ ਨਬੀ ਉਹਨਾਂ ਦੇ ਬਾਪ ਇਸਹਾਕ ਉਹ ਵੀ ਨਬੀ ਉਹਨਾਂ ਦੇ ਬਾਪ ਹਜ਼ਰਤ ਇਬਰਾਹੀਮ ਖਲੀਲੁੱਲਾ ਉਹ ਵੀ ਨਬੀ ਹੈ ਬਲਕਿ ਏਡੀ ਵੱਡੀ ਹਸਤੀ ਹੈ ਅੱਲਾ ਨੇ ਬਾਦ ਮੁਅਰਖੀਨ ਨੇ ਲਿਖਿਆ ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਦੀ ਲੜੀ ਚੋਂ 80,000 ਨਬੀ ਪੈਦਾ ਫਰਮਾਏ ਨੇ ਕਿਤਨਾ ਬੜਾ ਖਾਨਦਾਨ ਤੇ ਬਾਪ ਨਬੀ ਸੀ ਤੇ ਪੁੱਤਰ ਦੀ ਖਾਬ ਸੁਣ ਕੇ ਬਾਪ ਕਹਿੰਦਾ ਯਾ ਬੁਨਈਆ ਲਾ ਤਕ ਸੁਸ ਰੋਇਆ ਕਾ ਪੁੱਤਰਾ ਇਹ ਖਾਬ ਆਪਣੇ ਵੀਰਾਂ ਨੂੰ ਨਾ ਦੱਸੀ ਆਪਣੇ ਭਰਾਵਾਂ ਨੂੰ ਨਾ ਦੱਸੀ ਫਯਕੀਦੂ ਲਗ ਕੈਦਨ ਜੇ ਖਾਬ ਦੱਸ ਬੈਠੋ ਤੇ ਮੈਨੂੰ ਖਤਰਾ ਹੈ ਕਿਤੇ ਤੇਰੇ ਭਰਾ ਤੇਰੇ ਦੁਸ਼ਮਣ ਨਾ ਬਣ ਜਾਣ ਹਸਦ ਨਾ ਆ ਜਾ ਤੇਰੇ ਭਰਾਵਾਂ ਚ ਬਾਪ ਨੇ ਕਿਹਾ ਨਾ ਦੱਸੀ ਲੇਕਿਨ ਯੂਸਫ ਅਲੈਹਿਸ ਸਲਾਮ ਦੱਸ ਬੈਠੇ ਵੀਰਾਂ ਨੂੰ ਦੱਸ ਬੈਠੇ ਤੇ ਵੀਰਾਂ ਨੇ ਪ੍ਰੋਗਰਾਮ ਬਣਾਇਆ ਬਈ ਅਸੀਂ 10 ਜਣੇ ਕਮਾਈਆਂ ਕਰਨ ਵਾਲੇ ਮਿਹਨਤਾਂ ਕਰਨ ਵਾਲੇ ਮਜ਼ਦੂਰੀਆਂ ਕਰਨ ਵਾਲੇ ਕਮਾਉਣ ਵਾਲੇ ਤੇ ਯੂਸਫ ਅਲੈਹਿਸ ਸਲਾਮ ਤੇ ਉਹਦਾ ਵੀਰ ਬਿਨਯਾਮੀਨ ਇਹ ਵਿਹਲੇ ਬਹਿ ਕੇ ਖਾਣ ਵਾਲੇ ਤੇ ਸਾਡੇ ਪਿਓ ਦੀਆਂ ਜਿਹੜੀਆਂ ਮੁਹੱਬਤਾਂ ਉਹਨਾਂ ਨਾਲ ਨੇ ਨਾ ਸਾਡੇ ਨਾਲ ਨਹੀਂ ਇੰਜ ਕਰੋ ਇਹ ਤਰੀਕਾ ਇਖਤਿਆਰ ਕਰੋ ਉਕਤਲੂ ਯੂਸਫ ਅਵਿਤਰਹੂ ਹੋ ਅਰਜ਼ਈ ਅਖਲੋ ਲਕੁਮ ਵਜਹ ਅਬੀਕੁਮ ਦੁਆ ਕਰੋ ਅੱਲਾ ਹਸਦ ਦੀ ਬਿਮਾਰੀ ਕੋਲੋਂ ਮਹਿਫੂਜ਼ ਫਰਮਾਇਆ ਦੇਖੋ ਹਸਦ ਆ ਗਿਆ ਬਈ ਉਹ ਬਾਪ ਸਾਡਾ ਉਹਦੇ ਨਾਲ ਪਿਆਰ ਕਿਉਂ ਕਰਦਾ ਤੇ ਸਭ ਤੋਂ ਪਹਿਲਾ ਫਿਤਨਾ ਇਸ ਜ਼ਮੀਨ ਤੇ ਹਸਦ ਦੀ ਵਜ੍ਹਾ ਕਰਕੇ ਹੋਇਆ ਹੈ ਸਭ ਤੋਂ ਪਹਿਲਾਂ ਸ਼ੈਤਾਨ ਨੇ ਬਾਬਾ ਜੀ ਨਾਲ ਹਸਦ ਕੀਤਾ ਫਿਰ ਬਾਬੇ ਦੇ ਪੁੱਤਰਾਂ ਨੇ ਆਪਸ ਹਸਦ ਕੀਤਾ ਹਬੀਲ ਨੂੰ ਕਾਬੀਲ ਨੇ ਹਸਦ ਦੀ ਬਿਨਾ ਉੱਤੇ ਕਤਲ ਕੀਤਾ ਨਤੀਜਾ ਨਿਕਲਿਆ ਕਿ ਆਮਦ ਤੱਕ ਜਿੰਨੇ ਕਤਲ ਹੋਣਗੇ ਜਿੰਨਾ ਸਾਰੇ ਜਹਾਨ ਨੂੰ ਗੁਨਾਹ ਹੋਏਗਾ ਇਕੱਲੇ ਕਾਬੀਲ ਨੂੰ ਇੰਨਾ ਗੁਨਾਹ ਹੋਏਗਾ ਅੱਲਾ ਹਸਦ ਦੀ ਬਿਮਾਰੀ ਕੋਲੋਂ ਮਹਿਫੂਜ਼ ਫਰਮਾਇਆ ਭਰਾਵਾਂ ਦੇ ਦਿਲਾਂ ਚ ਹਸਦ ਦੀ ਅੱਗ ਫੜਕ ਉੱਠੀ ਤੇ ਕਹਿਣ ਲੱਗੇ ਉਕਤਲੂ ਯੂਸਫਾ ਜਨਾਬੇ ਯੂਸਫ ਅਲੈਹਿਸ ਸਲਾਮ ਨੂੰ ਕਤਲ ਕਰ ਦਿਓ ਅਵਿਤਰਹੂ ਹੋ ਅਰਜ਼ਨ ਯਾ ਫਿਰ ਐਸੀ ਜ਼ਮੀਨ ਚ ਸੁੱਟ ਆਓ ਯਖਲੋ ਲਕੁਮ ਵਜਹ ਅਬੀਕੁਮ ਵਤਕੂਨੂ ਮਿਨ ਬਾਦਹੀ ਕੌਮਨ ਸਾਲਿਹੀਨ ਯਾ ਫਿਰ ਜੰਗਲ ਚ ਸੁੱਟ ਆਓ ਅੱਬੇ ਦਾ ਚਿਹਰਾ ਖਾਲੀ ਹੋ ਜਾਏਗਾ ਯੂਸਫ ਨਹੀਂ ਦਿਸਣਗੇ ਖੁਦ ਬਖੁਦ ਹੀ ਸਾਡੇ ਨਾਲ ਪਿਆਰ ਕਰਨਾ ਸ਼ੁਰੂ ਕਰ ਦੇਣਗੇ ਤੇ ਕਹਿੰਦੇ ਨੇ ਇਹ ਕੰਮ ਕਰਕੇ ਯੂਸਫ ਅਲੈਹਿਸ ਸਲਾਮ ਨੂੰ ਕਤਲ ਕਰਕੇ ਤੇ ਫਿਰ ਸੱਚੀ ਤੌਬਾ ਕਰ ਲਿਆ ਜੇ ਇਹ ਪ੍ਰੋਗਰਾਮ ਬਣਾ ਕੇ ਬਾਹਰ ਸਲਾਵਾਂ ਕਰਕੇ ਅੱਲਾ ਦੇ ਨਬੀ ਯਾਕੂਬ ਅਲੈਹਿਸ ਸਲਾਮ ਦੇ ਕੋਲ ਆ ਕੇ ਬਹਿ ਜਾਂਦੇ ਨੇ ਆਂਦੇ ਨੇ ਯਾ ਅਬਾਨਾ ਮਾਲਕ ਲਾ ਤਾਮੰਨਾ ਅਲਾ ਯੂਸਫ ਵ ਇਨਾ ਲਹੂ ਲਨਾਸਹੂ ਅਰਸਲ ਹੋ ਮਾਨਾ ਗਦਈ ਅਰਤਾ ਵਯਲ ਅਬ ਵ ਇਨਾ ਲਹੂ ਲਹਾਫਜ਼ੂਨ ਅੱਬਾ ਜੀ ਸਾਡਾ ਵੀਰ ਯੂਸਫ ਪਰੇਸ਼ਾਨ ਜਾ ਰਹਿੰਦਾ ਹੈ ਤੇ ਤੁਸੀਂ ਸਾਡੇ ਤੇ ਇਤਮਾਦ ਕਿਉਂ ਨਹੀਂ ਕਰਦੇ ਹੋ ਸੁਬਾ ਯੂਸਫ ਅਲੈਹਿਸ ਸਲਾਮ ਨੂੰ ਸਾਡੇ ਨਾਲ ਭੇਜਿਆ ਜੇ ਜੰਗਲ ਚ ਸੈਰ ਕਰ ਆਵੇ ਖੇਲ ਆਵੇ ਅੱਬਾ ਜੀ ਅਸੀਂ ਇਹਦੀਆਂ ਹਿਫਾਜ਼ਤਾਂ ਕਰਾਂਗੇ ਆ ਦੇਖ ਲਓ ਪੈਗੰਬਰ ਦੇ ਪੁੱਤਰ ਨਬੀ ਦੇ ਸਾਹਮਣੇ ਬੈਠੇ ਨੇ ਲੇਕਿਨ ਝੂਠ ਬੋਲ ਰਹੇ ਨੇ
ਤੇ ਨਬੀ ਨੂੰ ਨਹੀਂ ਪਤਾ ਚੱਲਿਆ ਪੁੱਤਰ ਝੂਠ ਬੋਲ ਰਹੇ ਨੇ, ਨਬੀ ਦੇ ਸਾਹਮਣੇ ਨਬੀ ਦੇ ਬੇਟੇ ਝੂਠ ਬੋਲ ਰਹੇ ਨੇ। ਮਾਲੂਮ ਹੁੰਦਾ ਹੈ ਅੱਲਾ ਨਾ ਦੱਸੇ ਤੇ ਆਪਣੇ ਨਬੀਆਂ ਨੂੰ ਵੀ ਨਹੀਂ ਦੱਸਦਾ। ਮੌਲਾਨਾ ਅਬਦੁਲ ਖਾਲਕ ਸਲਵੀ ਸਾਹਿਬ ਬਿਆਨ ਫਰਮਾ ਰਹੇ ਸਨ, ਮਸਲਾ ਕਹਿ ਲੈਂਦੀ ਅੱਲਾ ਨੇ ਬਜ਼ੁਰਗਾਂ ਦੀ ਲੰਬੀ ਜ਼ਿੰਦਗੀ ਫਰਮਾਇਆ, ਸਿਹਤ ਵਾਲੀ ਜ਼ਿੰਦਗੀ ਅਤਾ ਫਰਮਾਇਆ। ਮੇਰੇ ਭਾਈ ਅਸਲ ਚ ਹੈ ਹੀ ਮਸਲ ਕਹਿਲ ਹਦੀਸ, ਖਰਾ ਮਸਲ ਆ ਲੋਕ ਧੜਾ ਧੜ ਕਿਉਂ ਭਾਬੀ ਹੋ ਰਹੇ ਨੇ। ਐਲ ਹਦੀਸਾਂ ਦੀਆਂ ਮਸਜਿਦਾਂ ਤੰਗ ਤੇ ਲੋਕ ਨਮਾਜ਼ੀ ਬਹੁਤੇ, ਇਹ ਰੱਬ ਦੇ ਕਰਨ। ਮੈਂ ਤੇ ਕਦੀ ਕਦੀ ਕਿਹਾ ਕਰਨਾ ਕਿ ਸਾਡਾ ਮਸਲ ਸੱਚਾ ਹੋਣ ਦੀ ਦਲੀਲ ਹੈ, ਕੋਈ ਐਲ ਹਦੀਸ ਫਿਰੇਗਾ ਨਹੀਂ ਬਲਕਿ ਲੋਕ ਐਲ ਹਦੀਸ ਹੋਣਗੇ। ਮਾਲਾਨਾ ਸਾਦਿਕ ਸਾਹਿਬ ਕੋਈ ਐਲ ਹਦੀਸ ਫਿਰੇਗਾ ਨਹੀਂ, ਲੋਕ ਧੜਾ ਧੜਾ ਐਲ ਹਦੀਸ ਹੋ ਰਹੇ। ਵੈਸੇ ਕਈ ਤਾਂ ਮਜਬੂਰਨ ਵੀ ਹੋ ਜਾਂਦੇ ਹਨ ਵੀ ਐਨੀਆਂ ਚੀਜ਼ਾਂ ਮਹਿੰਗੀਆਂ ਹੋ ਗਈਆਂ, ਰੋਜ਼ ਖਤਮ ਦਵਾਉਣਾ ਕਿਹੜਾ ਸੌਖਾ ਹੈ। ਆ ਦੋ ਚਾਰ ਸਾਲ ਹੋ ਰਹੀ ਨਾ ਸਾਡੀ ਵਜ਼ੀਰ ਆਜ਼ਮ, ਤੇ ਇਨਸ਼ਾਅੱਲਾ ਸਾਰਾ ਜਹਾਨ ਹੀ ਆਲ ਹਦੀਸ ਹੋ ਜਾਏਗਾ ਇਨਸ਼ਾਅੱਲਾ। ਵੀ ਇੰਨੀਆਂ ਚੀਜ਼ਾਂ ਮਹਿੰਗੀਆਂ, ਉਹ ਯਾਰੋ 29 ਰੁਪਏ ਕਿਲੋ ਆਲੂ, ਜਿਹਨਾਂ ਨੂੰ ਪੁੱਛਦਾ ਕੋਈ ਨਹੀਂ ਸੀ, ਤੇ ਲੋਕਾਂ ਆਪ ਹੀ ਆਲ ਹਦੀਸ ਹੋਣਾ। ਅੱਲਾਹੁ ਅਕਬਰ ਅੱਲਾਹ। ਤੇ ਆ ਦੇਖਣਾ ਜਨਾਬ ਯਾਕੂਬ ਅਲੈਹਿਸ ਸਲਾਮ ਦੇ ਕੋਲ ਪੁੱਤਰ ਆ ਕੇ ਬੈਠ ਗਏ, ਅੱਬਾ ਜੀ ਅਸੀਂ ਯੂਸਫ ਦੇ ਬੜੇ ਖੈਰ ਖਾਂ। ਤੇ ਇਮਾਨ ਨਾਲ ਦੱਸਿਆ ਜੋ ਖੈਰ ਖਾਂ ਸਨ ਨਹੀਂ, ਖੈਰ ਖਾਸ ਫਰੇਬ ਲਾ ਰਹੇ ਨੇ, ਤਾਂ ਲਾ ਰਹੇ। ਤੇ ਰੱਬ ਦੇ ਮੂੰਹ ਚੋ, ਰੱਬ ਦੇ ਨਬੀ ਦੇ ਮੂੰਹ ਚੋ ਕਲਮੇ ਨਿਕਲ ਗਏ, ਕਹਿੰਦੇ ਨੇ ਮੈਨੂੰ ਖਤਰਾ ਹੈ, ਅਈ ਆ ਕੋਲਾ ਹੁਜ਼ੇਬ, ਪੁੱਤਰੋ ਮੈਨੂੰ ਡਰ ਆਉਂਦਾ ਕਿਤੇ ਮੇਰੇ ਯੂਸਫ ਨੂੰ ਬਗਿਆੜ ਨਾ ਖਾ ਜਾਏ। ਤੇ ਪੁੱਤਰ ਕਹਿਣ ਲੱਗੇ ਅੱਬਾ ਜੀ ਅਸੀਂ 10 ਜਣੇ ਸ਼ੇਰਾਂ ਵਰਗੇ ਜੇ ਸਾਡੇ ਹੁੰਦੇ ਆ, ਤੇਰੇ ਯੂਸਫ ਨੂੰ ਬਗਿਆੜ ਖਾ ਗਿਆ ਤੇ ਸਾਡਾ ਜੰਮਣਾ ਹੀ ਫਜ਼ੂਲ ਆ, ਸਾਡਾ ਫਿਰ ਪੈਦਾ ਹੋਣਾ ਹੀ ਫਜ਼ੂਲ ਹੈ। ਅੱਲਾ ਦੇ ਨਬੀ ਨੂੰ ਪੂਰਾ ਇਤਮਾਦ ਚ ਲਿਆ, ਪੂਰੇ ਵਸੂਕ ਦੇ ਨਾਲ ਨਬੀ ਨੂੰ ਇਤਮਾਦ ਦੇ ਅੰਦਰ ਲਿਆ। ਅੱਲਾ ਦੇ ਪਾਕ ਪੈਗੰਬਰ ਪੁੱਤਰਾਂ ਦੇ ਇਤਮਾਦ ਦੇ ਅੰਦਰ ਆ ਗਏ। ਤੇ ਰੱਬ ਦੇ ਨਬੀ ਕਿਨਾਨ ਤੋਂ ਬਾਹਰ ਇੱਕ ਬਹੁਤ ਬੜਾ ਦਰਖਤ ਸੀ ਜਿੱਥੇ ਲੋਕ ਆਪਣੇ ਮਹਿਮਾਨਾਂ ਨੂੰ ਅਲਵਿਦਾ ਕਹਿੰਦੇ ਸਨ ਤੇ ਆਉਣ ਵਾਲੇ ਮਹਿਮਾਨਾਂ ਦਾ ਇਸਤਕਬਾਲ ਕਰਦੇ ਸਨ। ਅੱਲਾ ਦੇ ਨਬੀ ਯਾਕੂਬ ਅਲੈਹਿਸ ਸਲਾਮ ਆਪਣੇ ਬੇਟੇ ਯੂਸਫ ਅਲੈਹਿਸ ਸਲਾਮ ਨੂੰ ਵਿਦਿਆ ਕਰਨ ਲਈ ਗਏ ਤੇ ਪਾਣੀ ਦਿੱਤਾ, ਇੱਕ ਪਾਣੀ ਦਾ ਕੁੱਜਾ ਭਰ ਕੇ ਦਿੱਤਾ। ਫਰਮਾਉਂਦੇ ਨੇ ਓਏ ਮੇਰੇ ਪੁੱਤਰੋ ਜੇ ਯੂਸਫ ਮੇਰੇ ਨੂੰ ਪਿਆਸ ਲੱਗ ਜਾਏ ਤੇ ਪਾਣੀ ਪਿਲਾਣਾ, ਨਾਲ ਰੋਟੀ ਦਿੱਤੀ। ਫਰਮਾਉਂਦੇ ਨੇ ਜੇ ਭੁੱਖ ਲੱਗ ਜਾਏ ਤੇ ਰੋਟੀ ਖਿਲਾਣਾ। ਅੱਲਾ ਦੇ ਨਬੀ ਅਲਵਿਦਾ ਕਹਿੰਦੇ ਨੇ ਤੇ ਵੀਰ ਹਜ਼ਰਤ ਯੂਸਫ ਅਲੈਹਿਸ ਸਲਾਮ ਦੇ ਫਿਰਾ ਬਾਬੇ ਦੇ ਸਾਹਮਣੇ ਪਿਓ ਦੇ ਸਾਹਮਣੇ ਬੜੀ ਮੁਹੱਬਤ ਦੇ ਨਾਲ ਬੜੀ ਕਦਰ ਦੇ ਨਾਲ ਆਪਣੇ ਵੀਰ ਯੂਸਫ ਨੂੰ ਕੰਧਿਆਂ ਤੇ ਉਠਾ ਲੈਂਦੇ ਨੇ। ਜਦ ਤੱਕ ਬਾਪ ਦੀ ਨਜ਼ਰ ਪੈਂਦੀ ਏ, ਇਹ ਬੜੇ ਪਿਆਰ ਨਾਲ ਇੱਕ ਚੁੱਕਦਾ ਹੈ, ਦੂਸਰਾ ਉਠਾਉਂਦਾ ਹੈ, ਦੂਸਰਾ ਥੱਕ ਜਾਂਦਾ ਹੈ, ਤੀਸਰਾ ਚੁੱਕ ਲੈਂਦਾ ਹੈ। ਜਦ ਤੱਕ ਆਪ ਸਾਹਿਬ ਤੁਹਾਡੀ ਮਿੰਨਤ ਕਰਨਾ ਬਹਿ ਜਾਓ, ਇਹ ਤੁਹਾਡੇ ਵਾਸਤੇ ਦੀ ਗੱਲ ਨਹੀਂ, ਭਾਬੀਆਂ ਸਪੀਕਰ ਹੁੰਦੇ ਹੀ ਇਹੋ ਜਿਹਾ। ਹਾਂ ਬਹਿ ਜਾਓ, ਲੋਕ ਤੁਹਾਡੇ ਵੇਲੇ ਵੇਖਦੇ ਨੇ, ਅੱਲਾ ਤੁਹਾਡੀ ਜਵਾਨੀ ਕਬੂਲ ਫਰਮਾਏ, ਅੱਲਾ ਤੁਹਾਡਾ ਇਹ ਕੁਰਾਨ ਕਬੂਲ ਫਰਮਾਏ, ਇਹ ਰੌਣਕ ਮਾਸ਼ਾਅੱਲਾ ਤੁਹਾਡੀ ਵਜ੍ਹਾ ਤੋਂ ਬਖਸ਼ੀ ਗਈ, ਤੁਸੀਂ ਬਹਿ ਕੇ ਇਹ ਰੌਣਕ ਨੂੰ ਵੇਖੋ, ਅੱਲਾ ਕਬੂਲ ਫਰਮਾਇਆ। ਦੇਖਣਾ ਜਦ ਤੱਕ ਬਾਪ ਵੇਖਦਾ ਰਿਹਾ ਵੀਰ ਮੁਹੱਬਤਾਂ ਨਾਲ ਚੁੱਕਦੇ ਰਹਿ, ਤੇ 9 ਮੀਲ ਦੂਰ ਲਿਜਾਣਾ ਸੀ, 9 ਮੀਲ ਦੂਰ ਲਿਜਾਣ ਦੇ ਪ੍ਰੋਗਰਾਮ ਸੀ, ਜਿਸ ਵੇਲੇ ਬਾਪ ਦੀਆਂ ਅੱਖਾਂ ਤੋਂ ਓਹਲੇ ਹੋ ਗਏ, ਜਿਹੜੇ ਵੀਰ ਪਿਆਰ ਤੇ ਮੁਹੱਬਤ ਨਾਲ ਚੁੱਕ ਰਹੇ ਸਨ ਉਸੇ ਜਨਾਬ ਪੜਕਾ ਕੇ ਜ਼ਮੀਨ ਤੇ ਮਾਰਿਆ। ਉਹ ਜਿਸ ਭਾਈ ਨਾਲ ਮੁਹੱਬਤ, ਜਿਸ ਭਾਈ ਨਾਲ ਮੁਹੱਬਤ, ਤੇ ਮੋਢਿਆਂ ਉੱਪਰ ਚਾਇਆ, ਉਸੇ ਭਾਈ ਨਾਲ ਉਸੇ ਦੇ ਉੱਪਰ ਜ਼ਮੀਨ ਪਟਕਾਇਆ, ਉਹ ਜ਼ੋਰ ਦੀ ਜ਼ਮੀਨ ਤੇ ਡੇ ਮਾਰਦਾ ਹੈ, ਕਰੀਬ ਸੀ ਅੱਲਾ ਦੇ ਨਬੀ ਯੂਸਫ ਦੇ ਜੋੜ ਟੁੱਟ ਜਾਂਦੇ, ਹੱਥ ਪੈਰ ਟੁੱਟ ਜਾਂਦੇ। ਅੱਲਾ ਦੇ ਨਬੀ ਯੂਸਫ ਅਲੈਹਿਸ ਸਲਾਮ ਦੂਜੇ ਵੱਲੇ ਜਾਂਦੇ ਨੇ, ਉਹ ਵੀ ਤਮਾਚੇ ਮਾਰਦਾ ਹੈ, ਤੀਸਰੇ ਵੱਲੇ ਜਾਂਦੇ ਨੇ, ਉਹ ਵੀ ਤਮਾਚੇ ਮਾਰਦਾ ਹੈ, ਮਾਰਦੇ ਮਾਰਦੇ ਰੱਬ ਦੇ ਨਬੀ ਨੂੰ 9 ਮੀਲ ਦੂਰ ਕਿਨਾਨ ਤੋਂ ਲੈ ਗਏ। 9 ਮੀਲ ਤੱਕ ਮਾਰਦੇ ਗਾ ਅੱਲਾ ਦੇ ਨਬੀ ਯੂਸਫ ਅਲੈਹਿਸ ਸਲਾਮ ਜਿਹਦੇ ਵੱਲੇ ਜਾਂਦੇ ਨੇ, ਉਹੀ ਕਹਿੰਦਾ ਸੂਰਜ ਤੇ ਚੰਨ ਨੂੰ ਤੇਰਾ ਬਲਾ ਤੇਰੀ ਮਦਦ ਕਰੇ, ਸਤਾਰਿਆਂ ਨੂੰ ਬੁਲਾਉਣ ਜਿਹੜੇ ਤੈਨੂੰ ਸਲਾਮ ਕਰਦੇ ਨੇ ਉਹ ਤੈਨੂੰ ਆ ਕੇ ਬਚਾਉਣ, ਮਾਰ ਮਾਰ ਕੇ ਨਾ। ਤੇ ਜਿਹੜਾ ਜਨਾਬ
ਪਾਣੀ ਰੱਬ ਦੇ ਨਬੀ ਯਾਕੂਬ ਨੇ ਦਿੱਤਾ ਸੀ ਕਿ ਮੇਰੇ ਯੂਸਫ ਨੂੰ ਪਿਆਸ ਲੱਗ ਜਾਏ, ਉਹ ਪਾਣੀ ਦਾ ਕੁੱਜਾ ਭੰਨ ਦਿੰਦੇ ਨੇ ਤੇ ਜਿਹੜੀ ਰੋਟੀ ਖਾਣ ਲਈ ਦਿੱਤੀ ਸੀ ਉਹ ਰੋਟੀ ਕੁੱਤਿਆਂ ਅੱਗੇ ਪਾ ਦਿੰਦੇ ਨੇ। ਰੱਬ ਦਾ ਕੁਰਾਨ ਕਹਿੰਦਾ ਅਖੀਰ ਇਸ ਨਤੀਜੇ ਤੇ ਪਹੁੰਚਦੇ ਨੇ, ਫਲੰਮਾ ਜ਼ਹਬੂ ਬਹੀ ਵਾ ਅਜਮਾਊ ਅਈਆ ਜਾਲੂ ਹੋ ਪੀ ਗਿਆ ਬਤਲ ਜੁਬੇ ਫਾਓ ਹੈਨਾ ਇਲਈ ਹੇਲਾ ਤੋ ਨੱਬੇ ਅੰਨਾ ਹੋਮ ਬੇ ਅਮਰੇ ਹਿਮ ਹਾਦਾ ਵਾ ਹੋਮ ਲਾ ਯਸ਼ੋਰੂ। ਮਾਰ ਮਾਰ ਕੇ ਬੁਰੇ ਹਾਲ ਕਰ ਦਿੱਤੇ ਜਨਾਬ ਯੂਸਫ ਦੇ ਜਿਸਮ ਦੇ ਉੱਤੇ, ਜਨਾਬ ਲਾਸ਼ਾਂ ਪਾ ਦਿੱਤੀਆਂ, ਨਿਸ਼ਾਨ ਪਾ ਦਿੱਤੇ, ਪ੍ਰੋਗਰਾਮ ਬਣਾਇਆ ਯੂਸਫ ਅਲੈ ਇਸਲਾਮ ਦਾ ਕੁਰਤਾ ਲਾ ਲਓ। ਜਿਸ ਵੇਲੇ ਕੁਰਤਾ ਲਾਉਣ ਲੱਗੇ ਨੇ ਤੇ ਕੁਰਤਾ ਲਾ ਕੇ ਯੂਸਫ ਨਬੀ ਨੂੰ ਰੱਸੀ ਪਾ ਲੈਂਦੇ ਨੇ ਤੇ ਖੂਹ ਚ ਲਮਕਾ ਦਿੰਦੇ ਨੇ। ਅੱਲਾ ਦੇ ਨਬੀ ਫਰਮਾਉਂਦੇ ਨੇ ਓਏ ਮੇਰੇ ਵੀਰੋ ਇਹ ਕੁਰਤਾ ਮੇਰੇ ਗਲ ਚ ਹੀ ਰਹਿਣ ਦਿਓ, ਜੇ ਮੈਂ ਜਿਉਂਦਾ ਰਿਹਾ ਤੇ ਇਹ ਕੁਰਤਾ ਮੇਰੀ ਸਰਦੀ ਗਰਮੀ ਦਾ ਇੰਤਜ਼ਾਮ ਕਰੇਗਾ, ਮੈਂ ਸਰਦੀ ਗਰਮੀ ਤੋਂ ਬਚ ਜਾਵਾਂਗਾ, ਤੇ ਮੇਰੇ ਵੀਰੋ ਜੇ ਮੈਂ ਮਰ ਗਿਆ ਤੇ ਮੇਰਾ ਕੁਰਤਾ ਮੈਨੂੰ ਕਫਨ ਦਾ ਕੰਮ ਦੇਵੇਗਾ। ਪਰ ਭਰਾਵਾਂ ਦੇ ਦਿਲਾਂ ਚ ਅਸਦ ਦੀ ਅੱਗ ਭੜਕੀ ਸੀ, ਅੱਲਾ ਦੇ ਨਬੀ ਖੂਹ ਚ ਸੁੱਟ ਰਹੇ ਨੇ, ਰੱਬ ਦੇ ਨਬੀ ਨੂੰ ਖੂਹ ਚ ਸੁੱਟ ਰਹੇ ਨੇ। ਜਨਾਬ ਯੂਸਫ ਅਲੈ ਸਲਾਮ ਇੰਜ ਕਰਕੇ ਕੰਡਿਆਂ ਤੇ ਹੱਥ ਪਾਉਂਦੇ ਨੇ, ਭਾਈ ਇੰਨੇ ਸਖਤ ਦਿਲ ਹੋ ਗਏ ਨੇ, ਨਬੀ ਯੂਸਫ ਦੀਆਂ ਉਂਗਲਾਂ ਤੇ ਪੱਥਰ ਮਾਰਦੇ ਨੇ, ਸੋਟੀਆਂ ਮਾਰਦੇ ਨੇ। ਜਨਾਬ ਯੂਸਫ ਅਲੈ ਸਲਾਮ ਖੂਹ ਚ ਲਮਕ ਜਾਂਦੇ ਨੇ, ਹਜ਼ਰਤ ਜਬਰੀਲ ਅਮੀਨ ਅੱਲਾ ਦੇ ਅਰਸ਼ ਦੇ ਥੱਲੇ, ਅੱਲਾ ਪਾਕ ਫਰਮਾਉਂਦੇ ਨੇ ਓਏ ਮੇਰਾ ਜਬਰੀਲ ਤੇਰਾ ਜਲਦੀ ਦੌੜ ਕੇ ਜਾਓ। ਅੱਲਾ ਜੀ ਕੀ ਗੱਲ ਏ? ਮੌਲਾ ਕਰੀਮ ਫਰਮਾਉਂਦੇ ਨੇ ਮੇਰਾ ਇੱਕ ਨਬੀ ਖੂਹ ਚ ਡਿੱਗਣ ਲੱਗਾ ਈ ਤੇ ਇਹਦੇ ਖੂਹ ਦੇ ਥੱਲੇ ਪਹੁੰਚਣ ਤੋਂ ਪਹਿਲਾਂ ਤੂੰ ਵੀ ਪਹੁੰਚ ਜਾ, ਤੂੰ ਵੀ ਪਹੁੰਚ ਜਾ ਉਹਦੇ ਜਾਣ ਤੋਂ ਥੱਲੇ, ਥੱਲੇ ਪਹੁੰਚਣ ਤੋਂ ਪਹਿਲਾਂ ਤੂੰ ਵੀ ਪਹੁੰਚ ਜਾ। ਜਨਾਬ ਜਬਰੀਲ ਆਇਆ, ਆ ਕੇ ਅੱਲਾ ਦੇ ਨਬੀ ਯੂਸਫ ਅਲੈ ਸਲਾਮ ਦੇ ਥੱਲੇ ਇੱਕ ਪੱਥਰ ਕਰ ਦਿੰਦੇ ਨੇ ਤੇ ਯੂਸਫ ਅਲੈ ਸਲਾਮ ਪੱਥਰ ਉੱਤੇ ਬੈਠ ਜਾਂਦੇ ਨੇ। ਅੱਲਾ ਦੇ ਨਬੀ ਹਜ਼ਰਤ ਯੂਸਫ ਅਲੈ ਸਲਾਮ ਨੂੰ ਜਬਰੀਲ ਕਹਿੰਦੇ ਨੇ ਇਹ ਯੂਸਫ ਕਬਰਾਈਨਾ ਕਬਰਾਈਨਾ, ਇਹ ਕਿਨਾਨ ਦਾ ਖੂਹ ਨਾ ਸਮਝੀ ਬਲਕਿ ਸਮਝੀ ਜਿਵੇਂ ਵੀਰਤਾ ਨੂੰ ਤਖਤੇ ਮਿਸਰ ਤੇ ਬਿਠਾ ਰਹੇ ਨੇ। ਲਾਤੋ ਨੱਬੇ ਅੰਨਾ ਹੋਮ ਬੇ ਅਮਰੇ ਮਹਾਦਾ। ਉਹ ਮੇਰੇ ਬਾਈ ਖੁੰਡੇ ਮੋੜ ਦੇ ਰਹਿਣ ਵਾਲੇ ਹੋ, ਗਿਰਦੋ ਨਿਵਾ ਤੋਂ ਆਉਣ ਵਾਲੇ ਹੋ, ਫੈਸਲੇ ਜ਼ਮੀਨ ਤੇ ਨਹੀਂ ਹੁੰਦੇ ਬਲਕਿ ਅਸਮਾਨਾਂ ਤੇ ਹੁੰਦੇ ਨੇ। ਇਹਨਾਂ ਨੇ ਸਮਝ ਲਿਆ ਅਸਾਂ ਯੂਸਫ ਨੂੰ ਖੂਹ ਚ ਸੁੱਟ ਦਿੱਤਾ ਹੈ। ਉੱਤੋਂ ਆਵਾਜ਼ ਆਉਂਦੀ ਏ ਓਏ ਮੇਰੇ ਯੂਸਫ ਨੂੰ ਖੂਹ ਚ ਸੁੱਟਣ ਵਾਲੇ ਹੋ, ਖੂਹ ਚ ਨਹੀਂ ਜੇ ਸੁੱਟ ਰਿਹਾ ਬਲਕਿ ਤਖਤੇ ਮਿਸਰ ਤੇ ਬਿਠਾ ਰਿਹਾ ਜੇ, ਇਸੇ ਯੂਸਫ ਨੂੰ ਮੈਂ ਮਿਸਰ ਦਾ ਤਖਤ ਦੇਣ ਵਾਲਾ। ਯੂਸਫ ਅਲੈ ਸਲਾਮ ਨਾ ਭਰਾਵਾਂ ਨੂੰ ਆਵਾਜ਼ਾਂ ਦਿੰਦੇ ਨੇ, ਜਬਰੀਲ ਕਹਿੰਦੇ ਨੇ ਯੂਸਫ ਭਰਾਵਾਂ ਦਾ ਖੇੜਾ ਛੱਡ, ਹੁਣ ਅਰਸ਼ਾਂ ਵਾਲੇ ਨੂੰ ਬੁਲਾ, ਅਰਸ਼ਾਂ ਵਾਲੇ ਦੇ ਸਾਹਮਣੇ ਫਰਿਆਦਾਂ ਕਰ। ਯੂਸਫ ਅਲੈ ਸਲਾਮ ਅਰਸ਼ਾਂ ਵਾਲੇ ਦੇ ਸਾਹਮਣੇ ਫਰਿਆਦਾਂ ਕਰ ਰਹੇ ਨੇ ਤੇ ਫਰਿਸ਼ਤੇ ਕਿਰਾਮਨ ਉਹ ਜਿਹੜੇ ਮੁਕਰਰਬੀਨ ਫਰਿਸ਼ਤੇ ਨੇ ਨਾ, ਅੱਲਾਹ ਦਾ ਅਰਸ਼ ਉਠਾਈ ਹੋਏ ਉਠਾਉਣ ਵਾਲੇ ਫਰਿਸ਼ਤੇ ਕਹਿੰਦੇ ਨੇ ਅਰਸ਼ਾਂ ਵਾਲਿਆ ਇੱਕ ਆਵਾਜ਼ ਆ ਰਹੀ ਹੈ ਤੇ ਆਵਾਜ਼ ਛੋਟੇ ਬੱਚੇ ਦੀ ਮਾਲੂਮ ਹੁੰਦੀ ਤੇ ਇਹ ਵੀ ਮਾਲੂਮ ਹੁੰਦਾ ਕਿ ਹੈ ਪੈਗੰਬਰ ਦੀ ਆਵਾਜ਼, ਹੈ ਬੱਚਾ ਲੇਕਿਨ ਆਵਾਜ਼ ਪੈਗੰਬਰ ਦੀ। ਅੱਲਾ ਦੇ ਨੇ ਉਹ ਫਰਿਸ਼ਤਿਓ ਤੁਹਾਨੂੰ ਨਹੀਂ ਪਤਾ ਮੇਰੇ ਯੂਸਫ ਨੂੰ ਉਹਦੇ ਵੀਰ ਖੂਹ ਚ ਸੁੱਟੀ ਜਾ ਰਹੇ, ਇਹ ਉਹਦੀ ਆਵਾਜ਼ ਹੈ ਤੇ ਮੈਂ ਉਹਦੀ ਦੁਆ ਕਬੂਲ ਕਰ ਲਈ। ਅੱਲਾ ਦਾ ਕੁਰਾਨ ਕਹਿੰਦਾ ਆਪਣੇ ਵੱਲੋਂ ਵੀਰਾਂ ਨੇ ਫਿਕਰ ਲਾ ਦਿੱਤਾ, ਯੂਸਫ ਅਲੈ ਸਲਾਮ ਦਾ ਝਗੜਾ ਮੁਕਾ ਦਿੱਤਾ। ਹੁਣ ਕਹਿੰਦੇ ਨੇ ਹੁਣ ਬਾਪ ਦੇ ਸਾਹਮਣੇ ਕੀ ਮਕਰ ਕਰੀਏ। ਅੱਲਾ ਦਾ ਕੁਰਾਨ ਕਹਿੰਦਾ ਜਨਾਬ ਯੂਸਫ ਅਲੈ ਸਲਾਮ ਦਾ ਕੁਰਤਾ ਲਾ ਕੇ ਇੱਕ ਬੱਕਰੀ ਜ਼ਬਾ ਕਰਕੇ ਜਾਂ ਹਰਨ ਸ਼ਿਕਾਰ ਕਰਕੇ ਇਹਦਾ ਖੂਨ ਕੁਰਤੇ ਨਾਲ ਲਾ ਲਿਆ ਤੇ ਕੁਰਤਾ ਇਕੱਠਾ ਕਰ ਲਿਆ ਤੇ ਕਿਨਾਨ ਨੂੰ ਤੁਰ ਪੈ ਤੇ ਖਾਮੋਸ਼ ਇਹ ਕਿਨਾਨ ਨੂੰ ਜਾ ਰਹੇ ਨੇ ਤੇ ਬੜੀਆਂ ਖੁਸ਼ੀਆਂ ਦੇ ਅੰਦਰ ਨੇ। ਕੋਈ ਕਹਿੰਦਾ ਯੂਸਫ ਨੂੰ ਤਮਾਚੇ ਮੈਂ ਬਹੁਤੇ ਮਾਰੇ ਨੇ,
ਕੋਈ ਕਹਿੰਦਾ ਉਹਨੂੰ ਮੁੱਕੇ ਮੈਂ ਬਹੁਤੇ ਮਾਰੇ ਨੇ, ਦੂਜਾ ਕਹਿੰਦਾ ਉਹਨੂੰ ਲੱਤਾਂ ਮੈਂ ਬਹੁਤੀਆਂ ਮਾਰੀਆਂ ਨੇ। ਇਹ 9 ਮੀਲ ਤੱਕ ਜਾਂ 11 ਮੀਲ ਤੱਕ ਚੁੱਪ ਕਰਕੇ ਤੁਰੇ ਜਾ ਰਹੇ ਨੇ, ਲੇਕਿਨ ਜਿਸ ਵੇਲੇ ਕਿਨਾਨ ਦੇ ਕੋਲ ਪਹੁੰਚੇ ਤੇ ਵੇਖਦੇ ਨੇ ਅੱਲਾ ਦੇ ਨਬੀ ਯਾਕੂਬ ਅਲੈਹਿ ਸਲਾਮ ਉਸੇ ਦਰਖਤ ਦੇ ਥੱਲੇ ਬਹਿ ਕੇ ਆਪਣੇ ਯੂਸਫ ਦੀ ਇੰਤਜ਼ਾਰ ਕਰ ਰਹੇ ਨੇ, ਤੇ ਰੱਬ ਦੇ ਕੁਰਾਨ ਚ ਬਿਆਨ ਕੀਤਾ ਵਜਾਓ ਅਬਾਹੁਮ ਇਸ਼ਾਈ ਯਬਕੂਨ। ਦੂਰੋਂ ਵੇਖ ਕੇ ਟਾਈ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਹਾਲ ਹਾਲ ਤਰ ਦਿੱਤੀ, ਸਿਰ ਤੇ ਬਾਹ ਰੱਖ ਦਿੱਤੀ। ਅੱਲਾ ਦੇ ਨਬੀ ਯਾਕੂਬ ਨੇ ਦੇਖਿਆ, ਫਰਮਾਉਂਦੇ ਨੇ ਓਏ ਕੀ ਹੋਇਆ ਜੇ, ਕੀ ਗੱਲ ਹੈ, ਤੁਹਾਡੀਆਂ ਬੱਕਰੀਆਂ ਨੂੰ ਕੋਈ ਆਫਤ ਪੈ ਗਈ ਏ? ਆਂਦੇ ਨੇ ਅੱਬਾ ਜੀ ਇਹ ਨਹੀਂ ਇਹ ਨਹੀਂ, ਮਾਲਾ ਨੇ ਅੱਜ ਤਰਜਮਾ ਲਿਖਿਆ, ਫਰਮਾਉਂਦੇ ਨੇ ਪਿਓ ਦੀ ਬੈਠੇ ਰਸਤੇ ਉੱਪਰ ਤੇ ਸ਼ਾਮ ਨਮਾਸ਼ਾਂ ਪਈਆਂ, ਉਹ ਗਮ ਦੇ ਨਾਲ ਯਾਕੂਬ ਨਬੀ ਨੂੰ ਤੇ ਬਹੁਤ ਦਲੀਲਾਂ ਗਈਆਂ। ਉੱਠ ਉੱਠ ਬਹਿੰਦਾ ਮੁੜ ਮੁੜ ਵੇਖੇ ਤੇ ਸ਼ਾਲਾ ਕੈਰੀ ਆਮਨ, ਉਹ ਜਿਹਦੀ ਤਲਬ ਯਾਕੂਬ ਨਬੀ ਨੂੰ ਉਹਨੂੰ ਖੂਹ ਵਿੱਚ ਸੁੱਟੀ ਜਾਵਨ। ਤੇ ਕੀਤੋ ਕੀ ਨੇ, ਉਹ ਬੱਕਰਾ ਲੈ ਕਰ ਜ਼ਬਾਹ ਕੀਤੋ ਨੇ ਤੇ ਕੁਰਤਾ ਲਹੂ ਭਰ ਕੇ ਇਹ ਚੱਲੇ ਨੇ ਪਾਸ ਯਾਕੂਬ ਨਬੀ ਦੇ ਮਕਰਬਾਨਾ ਕਰਕੇ। ਟਾਈ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਯਾਕੂਬ ਅਲੈਹਿ ਸਲਾਮ ਫਰਮਾਉਂਦੇ ਨੇ ਓਏ ਮੇਰੇ ਪੁੱਤਰੋ ਕੀ ਹੋਇਆ? ਆਂਦੇ ਨੇ ਅੱਬਾ ਜੀ ਕੀ ਹੋਣਾ? ਇੰਨਾ ਜ਼ਹਬਨਾ ਨਸਤਬਕੋ ਵਤਰਕਨਾ ਯੂਸੁਫ ਇੰਦਾ ਮਤਾਇਨਾ। ਅੱਬਾ ਜੀ ਅਸੀਂ ਇੱਕ ਦੂਜੇ ਤੋਂ ਦੂਰ ਚਲੇ ਗਏ, ਯੂਸੁਫ ਅਲੈਹਿ ਸਲਾਮ ਨੂੰ ਸਮਾਨ ਕੋਲੇ ਬਿਠਾ ਗਏ, ਪਿੱਛੋਂ ਬੇੜੀਆਂ ਆਇਆ ਤੇਰੇ ਯੂਸੁਫ ਨੂੰ ਖਾ ਗਿਆ। ਅੱਲਾ ਦੇ ਨਬੀ ਫਰਮਾਉਂਦੇ ਨੇ ਤੇ ਫਿਰ ਮੇਰੇ ਯੂਸੁਫ ਦੀ ਕੋਈ ਹੱਡੀ ਬਚੀ ਦਿਖਾ, ਮੇਰੇ ਯੂਸਫ ਦਾ ਕੋਈ ਚੀਜ਼ ਬਚੀ ਦਿਖਾਓ। ਤੇ ਇੰਜ ਕਰਕੇ ਇਕੱਠਾ ਕੀਤਾ ਕੁਰਤਾ, ਬਾਬੇ ਦੀ ਚੋਲੀ ਚ ਮਾਰਿਆ। ਇਹ ਅਲਾਮਾ ਕੁਰਤਬੀ, ਇਮਾਮ ਕੁਰਤਬੀ, ਤਫਸੀਰ ਕੁਰਤਬੀ ਦੇ ਅੰਦਰ ਲਿਖਦੇ ਨੇ, ਅੱਲਾ ਦੇ ਨਬੀ ਯਾਕੂਬ ਅਲੈਹਿ ਸਲਾਮ ਨੇ ਜਿਸ ਵੇਲੇ ਸੁਣਿਆ ਮੇਰੇ ਯੂਸਫ ਨੂੰ ਬਗਿਆੜ ਖਾ ਗਿਆ, ਤੇ ਰੱਬ ਦੇ ਨਬੀ ਗਸ਼ ਖਾ ਕੇ ਜਾ ਪੈਂਦੇ ਨੇ, ਰੱਬ ਦਾ ਨਬੀ ਡਿੱਗ ਪੈਂਦਾ, ਗਸ਼ ਪੈ ਜਾਂਦੀ ਏ। ਪੁੱਤਰ ਨਬਜ਼ ਦੇਖਦੇ ਨੇ, ਨਬਜ਼ ਬੰਦ, ਦਿਲ ਤੇ ਹੱਥ ਰੱਖਦੇ ਨੇ, ਹਰਕਤ ਬੰਦ, ਪਾਣੀ ਦੇ ਛੱਟੇ ਮਾਰਦੇ ਨੇ, ਰੱਬ ਦਾ ਨਬੀ ਹੋਸ਼ ਚ ਨਹੀਂ ਆਉਂਦਾ। ਵੱਡਾ ਫਿਰਾ ਯਹੂਦਾ ਪਰ ਵੀਰਾਂ ਨੂੰ ਮੁਤਵੱਜੇ ਹੋ ਕੇ ਆਉਂਦਾ ਹੈ, ਓਏ ਵੀਰੋ ਕਿੱਡਾ ਜ਼ੁਲਮ ਕੀਤਾ ਜੇ, ਪਹਿਲਾਂ ਭਰਾ ਨੂੰ ਮਾਰਿਆ ਜੇ ਤੇ ਬਾਪ ਤੋਂ ਵੀ ਹੱਥ ਧੋ ਬੈਠੇ ਜੇ। ਇੰਜ ਕਰਕੇ ਵੱਡਾ ਵੀਰ ਆਪਣੀ ਗੋਦ ਦੇ ਅੰਦਰ ਹਜ਼ਰਤ ਯਾਕੂਬ ਅਲੈਹਿ ਸਲਾਮ ਦਾ, ਆਪਣੇ ਬਾਬੇ ਦਾ ਸਰ ਲੈ ਕੇ ਬੈਠਾ। ਬੁਲਾਉਂਦੇ ਨੇ ਯਾਕੂਬ ਅਲੈਹਿ ਸਲਾਮ, ਬੋਲਦੇ ਨਹੀਂ। ਏਦਾਂ ਸਾਰੀ ਰਾਤ ਬੀਤ ਜਾਂਦੀ ਏ, ਸਾਰੀ ਰਾਤ ਗੁਜ਼ਰ ਜਾਂਦੀ ਏ, ਪਿਛਲੀ ਰਾਤ ਹੁੰਦੀ ਏ, ਤਰੇਲ ਪੈਂਦੀ ਏ, ਠੰਡੀ ਠੰਡੀ ਤਰੇਲ ਪੈਂਦੀ ਏ। ਅੱਲਾ ਦੇ ਨਬੀ ਯਾਕੂਬ ਅਲੈਹਿ ਸਲਾਮ ਹੋਸ਼ ਅੰਦਰ ਆਉਂਦੇ ਨੇ, ਫਰਮਾਉਂਦੇ ਨੇ ਓਏ ਪੁੱਤਰੋ ਹੁਣ ਦੱਸੋ ਕੀ ਹੋਇਆ? ਆਖਣ ਲੱਗੇ ਅੱਬਾ ਜੀ ਯੂਸਫ ਨੂੰ ਤੇ ਆ ਗਿਆ। ਫਰਮਾਇਆ ਨਿਸ਼ਾਨੀ, ਇੰਜ ਕਰਕੇ ਇਕੱਠਾ ਕੀਤਾ ਕੁਰਤਾ, ਬਾਬੇ ਦੀ ਚੋਲੀ ਚ ਮਾਰਿਆ। ਅੱਬਾ ਜੀ ਨਸੇ ਜਾਂਦੇ ਬਗਿਆੜ ਕੋਲੋਂ, ਬਸ ਤੇਰੇ ਯੂਸਫ ਦਾ ਕੁਰਤਾ ਹੀ ਹੱਥ ਆਇਆ। ਅੱਲਾ ਦੇ ਨਬੀ ਨੇ ਇੰਜ ਕਰਕੇ ਕੁਰਤਾ ਫੋਲਣਾ ਸ਼ੁਰੂ ਕਰ ਦਿੱਤਾ। ਜ਼ਰਾ ਦੇਖਾ ਤੇ ਸਹੀ, ਮੇਰੇ ਯੂਸਫ ਨੂੰ ਬਗਿਆੜ ਨੇ ਕਿੱਥੇ ਕਿੱਥੇ ਦੰਦ ਮਾਰੇ ਨੇ। ਤੇ ਜਦੋਂ ਨਬੀ ਨੇ ਕੁਰਤਾ ਫੋਲਿਆ ਤੇ ਪੁੱਤਰਾਂ ਦੇ ਮੂੰਹ ਤੇ ਤਰੇਰੀਆਂ ਲੈਣੀਆਂ ਸ਼ੁਰੂ ਹੋ ਪਈਆਂ। ਅੱਲਾ ਦੇ ਨਬੀ ਨੇ ਇੰਜ ਕਰਕੇ ਕੁਰਤਾ ਸਾਹਮਣੇ ਕਰ ਦਿੱਤਾ ਤੇ ਆਖਿਆ ਕੀ? ਔਰ ਤੁਸੀਂ ਕਹੋ ਬਗਿਆੜਾਂ ਨੇ ਖਾਦਾ, ਤੁਸੀਂ ਕਹੋ ਬਗਿਆੜਾਂ ਨੇ ਖਾਦਾ ਤੇ ਯੂਸਫ ਬਦਰ ਮੁਨੀਰਾਂ, ਆ ਕੁਰਤਾ ਕਿਵੇਂ ਸਲਾਮਤ ਰਿਹਾ ਤੇ ਕਿਉਂ ਨਾ ਹੋ ਗਿਆ ਲੀਰਾਂ? ਉਹ ਬਗਿਹਾੜ ਤੂੰ ਸਾਡੇ ਨਾਲੋਂ ਤੇ ਨਿਕਲਿਆ ਏ ਅਜਬ ਨਿਆਰਾ, ਕੁਰਤੇ ਦਾ ਤੇ ਬੇਅਦਬ ਨਹੀਂ ਹੋਇਆ ਤੇ ਯੂਸਫ ਖਾ ਗਿਆ ਸਾਰਾ।
ਕਹਿੰਦੇ ਨੇ ਇੰਜ ਲੱਗਦਾ ਤੁਹਾਡੇ ਕਹਿਣ ਦੇ ਮੁਤਾਬਕ ਜਦੋਂ ਯੂਸਫ ਨੂੰ ਬਘਿਆੜ ਖਾਣ ਲੱਗਾ ਸੀ ਉਹਨੇ ਕੁਰਤਾ ਲਾ ਕੇ ਪਰੇ ਰੱਖ ਦਿੱਤਾ ਕਿਤੇ ਕੁਰਤੇ ਦੀ ਬੇਅਦ ਵੀ ਨਾ ਹੋ ਜਾਏ। ਬਲ ਸਵਾਲਤ ਲਕੁਮ ਅਨਫੁਸੁਕੁਮ ਅਮਰਾ, ਪੁੱਤਰੋ ਇਹ ਸਾਰੇ ਤੁਹਾਡੇ ਹੀ ਕੰਮ ਨੇ। ਫਸਬਰੁਨ ਜਮੀਲ, ਮੇਰਾ ਤੇ ਸਬਰੀਏ, ਅੱਲਾ ਮੈਨੂੰ ਸਬਰ ਦੀ ਤੌਫੀਕ ਦੇਵੇਗਾ। ਇਮਾਮ ਕੁਰਤਬੀ ਨੇ ਨਾ ਇੱਥੇ ਇੱਕ ਬੜੀ ਕਮਾਲ ਗੱਲ ਲਿਖੀ, 20 ਜਿਲਦਾਂ 'ਚ ਉਹਨਾਂ ਨੇ ਤਫਸੀਰ ਕੁਰਤਬੀ ਲਿਖੀ। ਕਹਿੰਦੇ ਨੇ ਅੱਲਾ ਦੇ ਨਬੀ ਫਰਮਾਨ ਲੱਗੇ, ਜਾਓ ਉਸ ਬਘਿਆੜ ਨੂੰ ਫੜ ਕੇ ਲਿਆਓ। ਫਿਰ ਆ ਗਿਆ ਯੂਸਫ ਅਲੀ ਸਲਾਮ ਦੇ ਤੇ ਜਾ ਕੇ ਨਾ ਇੱਕ ਬੇੜੀਆ ਸੁੱਤਾ ਨੂੰ ਗ੍ਰਿਫਤਾਰ ਕਰਕੇ ਲੈ, ਬਘਿਆੜ ਨੂੰ ਲੈ ਤੇ ਅੱਲਾ ਦੇ ਨਬੀ ਯਾਕੂਬ ਅਲੀ ਸਲਾਮ ਦੇ ਕੋਲ ਲਿਆ ਕੇ ਨਾ ਕਹਿੰਦੇ ਨੇ ਹਜ਼ਰਤ ਜੀ ਇਹੋ ਹੀ ਬਘਿਆੜ ਆ ਜਿਹਨੇ ਤੁਹਾਡਾ ਯੂਸਫ ਖਾਧਾ। ਤੇ ਜਨਾਬੇ ਯਾ ਬਾਅਦ ਲੋਕਾਂ ਨੇ ਇੱਥੇ ਇੱਕ ਬੜੀ ਵੱਡੀ ਝੂਠੀ ਗੱਲ ਬਣਾਈ। ਕਹਿੰਦੇ ਨੇ ਉਹ ਅਖੇ ਬਘਿਆੜ ਬੋਲ ਕੇ ਆਖਣ ਲੱਗਾ, ਜੇ ਮੈਂ ਤੇਰਾ ਯੂਸਫ ਖਾਧਾ ਹੋਵੇ ਨਾ ਤੇ 14ਵੀਂ ਸਦੀ ਦੇ ਮੌਲਵੀਆਂ 'ਚ ਆਵਾਂ। ਇਹ ਤੁਹਾਡੇ ਖੁੰਡੇ ਨਾਲ ਵੱਡਾ ਝੂਠ ਪਤਾ ਨਹੀਂ ਕਿੱਥੇ ਬਹਿ ਕੇ ਬਣਾਇਆ। ਇਸ ਗੱਲ ਦੀ ਕੋਈ ਬਾਤ ਹੀ ਨਹੀਂ, ਹਕੀਕਤ ਹੀ ਨਹੀਂ। ਹਾਲ ਬੱਤਾ ਬਨੂ ਇਸਰਾਈਲੀ ਨੇ ਵਹਿਤੇ ਨਬੀ ਕਰੀਮ ਨੇ ਫਰਮਾਇਆ ਤੁਸੀਂ ਬਿਆਨ ਕਰ ਸਕਦੇ ਹੋ, ਝੂਠੀ ਸੱਚੀ ਨਹੀਂ ਕਹਿ ਸਕਦੇ ਹੋ। ਇਹਨਾਂ ਭੇੜੀਆ ਫੜ ਕੇ ਲੈ ਆਉਂਦਾ, ਜਨਾਬ ਯਾਕੂਬ ਅਲੀ ਸਲਾਮ ਨੇ ਨਾ ਬਘਿਆੜ ਦੇ ਸਿਰ ਉੱਤੇ ਹੱਥ ਰੱਖਿਆ, ਫਰਮਾਇਆ ਮੇਰਾ ਯੂਸਫ ਕਿਉਂ ਖਾਧਾ ਹੀ। ਤੇ ਬਘਿਆੜ ਨੂੰ ਅੱਲਾ ਨੇ ਬੋਲਣ ਦੀ ਹਿੰਮਤ ਦਿੱਤੀ ਤੇ ਕਹਿੰਦਾ ਹਜ਼ਰਤ ਜੀ ਮੈਂ ਤੇਰਾ ਯੂਸਫ ਨਹੀਂ ਖਾਧਾ, ਮੇਰਾ ਤੇ ਇੱਕ ਭਾਈ ਬਘਿਆੜ ਗੁੰਮ ਹੋਇਆ, ਮੈਂ ਤੇ ਮਿਸਰ ਦੇ ਸ਼ਾਮ ਦੇ ਇਲਾਕੇ ਦੇ ਰਹਿਣ ਵਾਲਾ ਹਾਂ, ਮੇਰਾ ਇੱਕ ਬਿਰਾ ਭੇੜੀਆ ਗੁੰਮ ਹੋਇਆ, ਮੈਨੂੰ ਲੱਭਦਿਆਂ ਲੱਭਦਿਆਂ ਦੇਰ ਹੋ ਗਈ, ਇਹ ਥੱਕ ਗਿਆ, ਮੈਂ ਸੌਂ ਗਿਆ ਵਾਂ। ਹਜ਼ਰਤ ਜੀ ਮੈਂ ਤੁਹਾਡਾ ਯੂਸਫ ਨਹੀਂ ਖਾਧਾ। ਤੇ ਨਾਲ ਬਘਿਆੜ ਕਹਿੰਦਾ ਹਜ਼ਰਤ ਜੀ ਤੁਹਾਨੂੰ ਪਤਾ ਹੋਣਾ ਚਾਹੀਦਾ ਨਬੀਆਂ ਦੇ ਜਿਸਮਾਂ ਨੂੰ ਅੱਲਾ ਨੇ ਜਾਨਵਰਾਂ ਤੇ ਹਰਾਮ ਕੀਤਾ, ਨਬੀਆਂ ਨੂੰ ਨਬੀਆਂ ਦੇ ਜਿਸਮਾਂ ਨੂੰ ਨਾ ਮਿੱਟੀ ਖਾਂਦੀ ਏ, ਨਾ ਅੱਗ ਸਾੜਦੀ ਏ, ਨਾ ਜਾਨਵਰੀ ਖਾਂਦੇ ਨੇ, ਨਾ ਚਰਿੰਦੇ ਦਰਿੰਦੇ ਖਾਂਦੇ ਨੇ। ਇਹ ਭੇੜੀਆ ਕਹਿਣ ਲੱਗਾ ਹਜ਼ਰਤ ਜੀ ਮੈਨੂੰ ਜ਼ਰਾ ਜਲਦੀ ਇਜਾਜ਼ਤ ਦਿਓ, ਮੈਂ ਉਸ ਇਲਾਕੇ 'ਚ ਨਹੀਂ ਰਹਿਣਾ ਚਾਹੁੰਦਾ ਜਿੱਥੇ ਨਬੀਆਂ ਦੇ ਪੁੱਤਰ ਝੂਠ ਬੋਲਣ, ਮੈਂ ਨਹੀਂ ਰਹਿਣਾ ਚਾਹੁੰਦਾ। ਜਨਾਬ ਯਾਕੂਬ ਅਲੈਹਿਸ ਸਲਾਮ ਫਰਮਾਉਂਦੇ ਨੇ ਓਏ ਪੁੱਤਰੋ ਅਫਸੋਸ ਤੁਹਾਡੇ ਤੇ, ਤੁਸੀਂ ਆਪਣਾ ਵੀਰ ਮਾਰ ਆਇਓ, ਗੁੰਮ ਕਰ ਆਇਓ, ਇਹ ਜਾਨਵਰ ਆਪਣੇ ਭਰਾ ਨੂੰ ਲੱਭਦਾ ਫਿਰਦਾ, ਇਹ ਆਪਣੇ ਵੀਰ ਦੀ ਤਲਾਸ਼ ਕਰਦਾ ਫਿਰਦਾ। ਅੱਲਾਹੁ ਅਕਬਰ, ਅੱਲਾਹ ਅੱਲਾ ਦਾ ਕੁਰਾਨ ਕਹਿੰਦਾ, ਕਹਿੰਦੇ ਨੇ ਫਸਬਰੁਨ ਜਮੀਲ ਵੱਲਾਹੁਲ ਮੁਸਤਾਨੁ ਅਲਾ ਮਾ ਤਸਿਫੂਨ। ਅੱਗੇ ਸੁਣੋ ਆਵਾਜ਼ ਆਉਂਦੀ, ਵਜਾਅਤ ਸਯਾਰਤੁਨ ਫਾਰਸਲੂ ਵਾਰਿਦਹੁਮ। ਆ ਦੇਖਣਾ ਹੁਣ ਮੇਰੇ ਯੂਸਫ ਦੇ ਮਿਸਰ ਜਾਣ ਦੇ ਸਬਬ ਬਣ ਲੱਗਿਆ, ਇੱਕ ਕਾਫਲੇ ਵਾਲੇ ਆਏ, ਉਹਨਾਂ ਨੇ ਆਪਣਾ ਸਾਕੀ ਭੇਜਿਆ, ਉਹ ਖੂਹ ਚੋਂ ਪਾਣੀ ਕੱਢਣ ਲੱਗਾ, ਡੋਲ ਥੱਲੇ ਲਮਕਾਇਆ, ਬੋਕਾ ਲਮਕਾਇਆ, ਜਨਾਬੇ ਯੂਸਫ ਅਲੀ ਸਲਾਮ ਨੇ ਅੰਜ ਕਰਕੇ ਬੋਕੇ ਨੂੰ ਹੱਥ ਪਾ ਲਿਆ ਤੇ ਬੈਰ ਤਸ਼ਰੀਫ ਲੈ ਆਉਂਦੇ ਨੇ। ਇਹ ਵੇਖਦਾ ਨਾਲਦਿਆਂ ਨੂੰ ਕਹਿੰਦਾ ਯਾ ਬੁਸ਼ਰਾ ਹਾਜ਼ਾ ਗੁਲਾਮ, ਇਹ ਕਹਿੰਦਾ ਆ ਵੇਖੋ ਕਿੱਡੀ ਖੁਸ਼ੀ ਵਾਲੀ ਗੱਲ ਹੈ, ਅੱਲਾ ਨੇ ਪਲਿਆ ਪਲੋਸਾ ਤੇ ਚੰਨ ਵਰਗਾ ਅੱਲਾ ਨੇ ਲੜਕਾ ਦੇ ਦਿੱਤਾ। ਇਹ ਆਪਣੇ ਕਾਫਲੇ ਵਾਲੇ ਕੋਲ ਲੈ ਗਏ ਤੇ ਭਾਈ ਨਾ ਚੱਕਰ ਰੱਖਦੇ ਸਨ ਬਈ ਕੀ ਹੁੰਦਾ, ਆਏ ਨਾ ਤੇ ਵੇਖਿਆ ਯੂਸਫ ਅਲੀ ਸਲਾਮ ਖੂਹ ਚ ਕੋਈ ਨੀ ਦੇਖਿਆ ਨਾ, ਪਰ ਕਾਫਲਾ ਬੈਠਾ, ਕਾਫਲੇ ਵਾਲਿਆਂ ਕੋਲੇ ਗਏ, ਕਹਿੰਦੇ ਨੇ ਸਾਨੂੰ ਬੜੇ ਬਾਵਸੂਕ ਜ਼ਰਾਇਆ ਦੇ ਨਾਲ ਪਤਾ ਚੱਲਿਆ ਕਿ ਸਾਡਾ ਇੱਕ ਗੁਲਾਮ ਇਸ ਖੂਹ ਚ ਸੀ ਤੇ ਕੱਢਿਆ ਤੁਸਾਂ, ਜਾਂ ਤੇ ਲੜਾਈ ਲਈ ਤਿਆਰ ਹੋ ਜਾਂ ਸਾਡਾ ਗੁਲਾਮ ਦਿਓ। ਉਹਨਾਂ ਨੇ ਜਨਾਬ ਯੂਸਫ ਅਲੀ ਸਲਾਮ ਨੂੰ ਸਾਹਮਣੇ ਕਰ ਦਿੱਤਾ ਤੇ ਭਰਾ ਕਹਿੰਦੇ ਨੇ ਇਹ ਸਾਡਾ ਨੌਕਰ ਹੈ, ਇਹ ਸਾਡਾ ਗੁਲਾਮ ਹੈ, ਇਹ ਬਰਦਾ ਸਾਂ ਵੇਚਣਾ, ਇਹ ਬਰਦਾ ਬੜਾ ਨਸਣ ਵਾਲਾ ਹੈ, ਬੜਾ ਫਰੇਬੀ ਹੈ, ਮਾਜ਼ੱਲਾ ਸੁਮਾ ਮਾਜ਼ੱਲਾ, ਇਹ ਬੜਾ ਮੱਕਾਰ ਹੈ, ਅਗਰ ਤੁਸੀਂ ਲੈਣਾ ਨਾ ਤੇ ਗੱਲ ਕਰੋ ਪੈਸੇ ਕਿੰਨੇ ਦਿੰਦੇ ਅਸੀਂ ਵੇਚਣਾ। ਤੇ ਤਾਜਰ ਕਹਿਣ ਲੱਗਾ ਨਾਲੇ ਆਪੇ ਤੁਸੀਂ ਕਹਿੰਦੇ ਹੋ ਇਹ ਬੇਕਾਰ ਮਾਲ ਹੈ, ਇਹ ਬੇਕਾਰ ਮਾਲ ਹੈ ਮਾਜ਼ੱਲਾ। ਤੇ ਕਹਿੰਦਾ ਮੈਂ ਤੇ ਇਹਦੀਆਂ ਸਿਰਫ 18 ਚਵਾਨੀਆਂ ਦਿਆਂਗਾ, 18 ਦਿਰਮਾ ਦਿਆਂਗਾ,
ਤੇ ਰੱਬ ਦੇ ਕੁਰਾਨ ਨੇ ਵੀ ਅੰਜ ਬਿਆਨ ਕੀਤਾ ਹੈ, ਵਸ਼ਰੂਹੂ ਬਿਸਮਨਿਨ ਬਖਸ਼ਿਨ ਦਰਾਹਿਮ ਮਦੂਦਤਿਨ ਵਕਾਨੂ ਫੀਹੇ ਮਿਨਜ਼ ਜ਼ਾਹਿਦੀਨ। ਔਰ ਲਰਜ਼ਾ ਖਾ ਜ਼ਮੀਨ ਕਮਜ਼ੋਰ ਹੋਈ ਤੇ ਅਰਸ਼ ਰੱਬ ਦਾ ਵੀ ਡੋਲੇ ਖਾਣ ਲੱਗਾ। ਸਾਡੇ ਚੌਂ ਰੁਪਈਆਂ ਦੇ ਵਿੱਚ ਯਾਰੋ ਜਦੋਂ ਯੂਸਫ ਰੱਬ ਦਾ ਨਬੀ ਵਿਕਾਣ ਲੱਗਾ, 18 ਚੁਆਨੀਆਂ ਚ ਵੇਚ ਦਿੱਤਾ। ਕੁਰਾਨ ਕਹਿੰਦਾ ਉਹ ਵੀ ਖੋਟੀਆਂ ਖੋਟੀਆਂ ਦਿਰਮਾਂ ਭਰਾਵਾਂ ਨੇ ਦਸਖਤ ਕਰ ਦਿੱਤੇ, ਅਸਾਂ ਯੂਸਫ ਵੇਚ ਛੱਡਿਆ, ਇਹ ਬਰਦਾ ਤੁਹਾਡਾ। ਇਹ ਨਾਲੇ ਹਜ਼ਰਤ ਯੂਸਫ ਅਲੈਹਿਸ ਸਲਾਮ ਨੂੰ ਹਰ ਪਾਸਿਓਂ ਬੇਇਤਬਾਰਾ ਬਣਾਉਂਦੇ ਨੇ, ਕਹਿੰਦੇ ਨੇ ਇਹ ਬਰਦਾ ਨਸ ਜਾਂਦਾ ਜੇ, ਬੜਾ ਫਰੇਬੀ ਜੇ, ਬੜਾ ਮਕਾਰ ਜੇ, ਇਹਨੂੰ ਬੇੜੀਆਂ ਲਾ ਲਓ ਕਿਤੇ ਨਸ ਨਾ ਜਾਏ, ਇਹ ਤੋਂ ਕਾਫਲਾ ਲਾ ਜਾਓ ਕਿਤੇ ਨਸ ਨਾ ਜਾਏ। ਇੱਧਰ ਭਰਾ ਤੁਰ ਪੈਂਦੇ ਨੇ, ਇੱਧਰ ਕਾਫਲੇ ਵਾਲੇ ਤੁਰ ਪੈਂਦੇ ਨੇ। ਤੇ ਮੌਲਾਨਾ ਅਬਦਸਤਾਰ ਮਰਹੂਮ ਨੇ ਇੱਥੇ ਬੜੀ ਕਮਾਲ ਅਜੀਬ ਗੱਲ ਲਿਖੀ, ਕਹਿੰਦੇ ਨੇ ਇੱਕ ਵੱਲ ਕੂਚ ਕੀਤਾ ਕਰਵਾਨਾ ਤੇ ਲੰਮੇ ਸਫ਼ਰ ਜਿਨ੍ਹਾਂ ਦੇ, ਇੱਕ ਵੱਲ ਯੂਸਫ ਵੇਖੇ ਭਾਈਆਂ ਤੇ ਕੰਡ ਵਖਾਲੀ ਜਾਂਦੇ। ਤੇ ਕਹਿੰਦੇ ਕਿ ਨੇ ਹੁਕਮ ਕਰੋ ਤੇ ਮੈਂ ਛੇਕੜ ਵਾਰੀ ਮਿਲ ਲਵਾਂ ਇਹਨਾਂ ਨੂੰ, ਹੈ ਇੱਕ ਮੇਰਾ ਨਿਕੜਾ ਭਾਈ ਤੇ ਦਿਆਂ ਪੈਗਾਮ ਤਿਨਾਂ ਨੂੰ। ਤਰਸ ਕੀਤਾ ਫਰਮਾਇਆ ਮਾਲਕ ਕੁਝ ਨਹੀਂ ਹਰ ਜਿਆ ਸਾਨੂੰ, ਪਾਸ ਇਹਨਾਂ ਦੇ ਹਾਜ਼ਰ ਹੋ ਕੇ ਤੇ ਬੇਸ਼ੱਕ ਮਿਲ ਲੈ ਸਭਨਾ ਨੂੰ। ਜਿਸ ਵੇਲੇ ਯੂਸਫ ਅਲੈਹਿਸ ਸਲਾਮ ਨੂੰ ਇਧਰੋਂ ਇਜਾਜ਼ਤ ਮਿਲ ਗਈ ਆਪਣੇ ਵੀਰਾਂ ਨੂੰ ਮਿਲ ਲੈ, ਅੱਲਾ ਦੇ ਨਬੀ ਪਿੱਛੇ ਦੌੜ ਪੈਂਦੇ ਨੇ, ਆਵਾਜ਼ਾਂ ਦਿੰਦੇ ਨੇ, ਓਏ ਮੇਰੇ ਵੀਰੋ ਜ਼ਰਾ ਗੱਲ ਸੁਣਿਓ, ਮੈਨੂੰ ਆਖਰੀ ਵਾਰਾ ਮਿਲ ਲਓ, ਜ਼ਰਾ ਠਹਿਰਿਓ ਗੱਲ ਸੁਣਿਓ। ਜਿਸ ਵੇਲੇ ਭਰਾਵਾਂ ਨੇ ਆਵਾਜ਼ ਸੁਣੀ ਤੇ ਤੇਜ਼ ਤੇਜ਼ ਦੌੜ ਪੈ, ਮੌਲਾਨਾ ਲਿਖਦੇ ਨੇ ਔਰ ਰੋ ਕਰ ਦੌੜਿਆ ਮਗਰ ਉਹਨਾਂ ਦੇ ਤੇ ਜਲਦੀ ਕਦਮ ਉਠਾਇਆ, ਪੈਰਾਂ ਦੇ ਵਿੱਚ ਸੰਗਲ ਅੜਿਆ ਤੇ ਮੂੰਹ ਪਰਨੇ ਡਿੱਗ ਆਇਆ। ਇੱਕ ਵੀਰ ਵੇਂਦਾ ਹੈ ਯੂਸਫ ਅਲੈਹਿਸ ਸਲਾਮ ਡਿੱਗੇ ਪੈਣੇ, ਦੂਜਿਆਂ ਨੂੰ ਕਹਿੰਦਾ ਠਹਿਰ ਜਾਓ ਹੁਣ ਸਾਡੇ ਨਾਲ ਤੇ ਨਹੀਂ ਜਾ ਸਕਦਾ, ਆਖਰੀ ਵਾਰਾ ਉਹਨੂੰ ਮਿਲ ਲੈਣ ਦਿਓ। ਠਹਿਰ ਗਏ ਭਰਾ, ਠਹਿਰ ਗਏ। ਮੌਲੀ ਸਾਹਿਬ ਕਹਿੰਦੇ ਨੇ ਠਹਿਰ ਖਲੇ ਤੇ ਆ ਕਰ ਯੂਸਫ ਉਹ ਕਰੇ ਸਲਾਮ ਤਿਨਾਂ ਨੂੰ, ਰੱਬ ਨੂੰ ਸੌਂਪਣਾ ਕਰੋ ਆ ਸਾਡੀ, ਨਾਲੇ ਸੌਂਪਿਆ ਅਸੀਂ ਤੋ ਸਾਨੂੰ। ਸਿਰ ਚੁੰਮੇ ਦਸਤਾਰਾਂ ਚੁੰਮੇ, ਵੇਖੋ ਨਬੀ ਦੇ ਹੌਸਲੇ ਕਿੰਨੇ, ਔਰ ਸਿਰ ਚੁੰਮੇ ਦਸਤਾਰਾਂ ਚੁੰਮੇ ਤੇ ਦਿੰਦਾ ਨੇਕ ਦੁਆਈ, ਇਹ ਦਰਬਾਰ ਯਾਕੂਬ ਨਬੀ ਦਾ ਤੇ ਹੋਸ਼ ਰੱਖੇ ਰੱਬ ਸਾਈ। ਨਾ ਦੇਵੇ ਰੱਬ ਦੋਈ ਜਹਾਨੀ, ਨਾ ਦੇਵੇ ਰੱਬ ਦੋਈ ਜਹਾਨੀ ਤੇ ਦੁੱਖ ਅਦਾਬ ਤੂੰ ਸਾਨੂੰ, ਭਾਵੇਂ ਇਸ ਤੀ ਵੱਧ ਜ਼ਿਆਦਾ ਤੇ ਮਿਲਣਾ ਅਦਾਬ ਅਸਾਨੂੰ। ਅਗਲੀ ਗੱਲ ਸੁਣ ਲਓ, ਕਹਿੰਦੇ ਨੇ ਉਹ ਵਿਕਦੇ ਵਿਕਦੇ ਆਜਦ ਵਰਦੇ, ਵਿਕਦੇ ਵਿਕਦੇ ਆਜਦ ਵਰਦੇ ਤੇ ਦੇਸ ਵਿਦੇਸੀ ਜਾਂਦੇ, ਫੀ ਇਮਾਨ ਹਵਾਲੇ ਰੱਬ ਦੇ ਤੇ ਮੇਲੇ ਨੇ ਜ਼ਿੰਦਗੀਆਂ ਦੇ। ਔਰ ਤੁਸਾਂ ਘਰਾਂ ਵਿੱਚ ਖੁਸ਼ੀਆਂ ਹੋਸਨ, ਭਰਾਵਾਂ ਨੂੰ ਕਹਿ ਰਹੇ ਨੇ ਔਰ ਤੁਸਾਂ ਘਰਾਂ ਵਿੱਚ ਖੁਸ਼ੀਆਂ ਹੋਸਨ ਤੇ ਅਸਾਂ ਨਸੀਬ ਜੁਦਾਈਆਂ, ਰਲ ਕੇ ਬੈਨ ਨਸੀਬਾਂ ਵਾਲੇ ਤੇ ਨਾਲ ਮੁਹੱਬਤ ਪਾਈਆਂ।
ਇੰਨੀ ਦੇਰ ਨੂੰ ਮਾਲਕ ਆ ਜਾਂਦਾ, ਬਾਹ ਫੜ ਲੈਂਦਾ, ਭਰਾਵਾਂ ਦੀਆਂ ਅੱਖਾਂ ਖੁੱਲ ਜਾਂਦੀਆਂ ਨੇ, ਤੁਰ ਜਾਂਦੇ ਨੇ। ਅੱਲਾ ਦੇ ਨਬੀ ਯੂਸਫ ਅਲੈ ਸਲਾਮ ਨੂੰ ਡਾਚੀ ਤੇ ਬਿਠਾ ਲੈਂਦੇ ਨੇ। ਮੇਰੇ ਦੋਸਤੋ, ਮੇਰੇ ਬਜ਼ੁਰਗੋ, ਇੱਕ ਬੰਦਾ ਮਲੀਹ ਨਾਮੀ ਇੱਕ ਗੁਲਾਮ ਰਾਖੀ ਵਾਸਤੇ ਰੱਬ ਦੇ ਨਬੀ ਯਾਕੂਬ ਅਲੈ ਸਲਾਮ ਦੇ ਪੁੱਤਰ ਹਜ਼ਰਤ ਯੂਸਫ ਅਲੈ ਸਲਾਮ ਦਾ ਜਿਸ ਵੇਲੇ ਮੇਰੇ ਦੋਸਤੋ ਕਿਨਾਨ ਦੇ ਕਬਰਸਤਾਨ ਦੇ ਕੋਲੋਂ ਦੀ ਗੁਜ਼ਰ ਹੋਇਆ, ਮੇਰੇ ਨਬੀ ਯੂਸਫ ਦਾ ਜਦੋਂ ਕਿਨਾਨ ਦੇ ਕਬਰਸਤਾਨ ਦੇ ਕੋਲੋਂ ਦੀ ਗੁਜ਼ਰ ਹੋਇਆ ਤੇ ਮਾਂ ਦੀ ਕਬਰ ਆਈ, ਰਾਸਤੇ 'ਚ ਮਾਂ ਦੀ ਕਬਰ ਆਈ, ਜਨਾਬ ਯੂਸਫ ਅਲੈ ਸਲਾਮ ਨੂੰ ਆਪਣੀ ਅੰਮਾ ਜੀ ਯਾਦ ਆ ਗਈ। ਅੱਲਾ ਦੇ ਨਬੀ ਯੂਸਫ ਅਲੈ ਸਲਾਮ ਡਿੱਗ ਪੈਂਦੇ ਨੇ, ਮਾਂ ਦੀ ਕਬਰ ਤੇ ਬਹਿ ਜਾਂਦੇ ਨੇ ਤੇ ਦੁਆਵਾਂ ਕਰਦੇ ਨੇ, ਮਾਂ ਦੀ ਕਬਰ ਤੇ ਰੋ ਰਹੇ ਨੇ ਤੇ ਦੁਆਵਾਂ ਕਰਦੇ ਨੇ, ਓਏ ਮੇਰੇ ਵੀਰਾ ਜੇ ਤੇਰੀ ਮਾਂ ਜ਼ਿੰਦਾ ਹੈ ਤੇ ਖਿਦਮਤਾਂ ਕਰਿਆ ਕਰ, ਤੇਰਾ ਬਾਬਾ ਜ਼ਿੰਦਾ ਹੈ ਖਿਦਮਤਾਂ ਕਰਿਆ ਕਰ, ਜੇ ਮਾਂ ਫੌਤ ਹੋ ਗਈ ਏ ਤੇ ਕਬਰ ਤੇ ਦੁਆਵਾਂ ਮੰਗਿਆ ਕਰ, ਬਾਬਾ ਫੌਤ ਹੋ ਗਿਆ ਦੁਆਵਾਂ ਕਰਿਆ ਕਰ, ਰੱਬ ਇਰਹਮਹੁਮਾ ਕਮਾ ਰੱਬਾਯਾਨੀ ਸਗੀਰਾ। ਓਏ ਕਬਰਾਂ ਤੇ ਜਾਇਆ ਕਰ, ਕਬਰਾਂ ਤੇ ਜਾਇਆ ਕਰ, ਮਾਂ ਦੀ ਕਬਰ ਤੇ ਜਾਇਆ ਕਰ। ਮਿਸ਼ਕਾਤ ਚ ਲਿਖਿਆ ਹੈ ਜਿਹੜਾ ਬੰਦਾ ਹਰ ਜੁਮੇ ਵਾਲੇ ਦਿਨ ਆਪਣੀ ਮਾਂ ਦੀ ਜਾਂ ਬਾਬੇ ਦੀ ਕਬਰ ਤੇ ਜਾਂਦਾ ਹੈ, ਇਹ ਬੰਦਾ ਵਾਲਿਦੈਨ ਦੇ ਫਰਮਾਂ ਬਰਦਾਰਾਂ ਵਿੱਚੋਂ ਨਲਾਇਕਾਂ ਵਿੱਚੋਂ ਨਹੀਂ ਲਿਖਿਆ ਜਾਏਗਾ। ਅੱਲਾ ਸਾਨੂੰ ਕਬਰਾਂ ਤੇ ਜਾਣ ਦੀ ਤੌਫੀਕ ਦੇਵੇ, ਪਰ ਜਾਣਾ ਕਾਹਦੇ ਲਈ? ਭਾਈ ਉਹਨਾਂ ਲਈ ਦੁਆਵਾਂ ਕਰਨ ਲਈ ਜਾਣਾ, ਉਹਨਾਂ ਕੋਲੋਂ ਕੁਛ ਲੈਣ ਨਹੀਂ ਜਾਣਾ, ਉਹ ਤੇ ਤੈਨੂੰ ਉਡੀਕਣਾ ਨੇ ਦੁਆਵਾਂ ਵਾਸਤੇ। ਅੱਲਾ ਦੁਆਵਾਂ ਕਰਨ ਦੀ ਤੌਫੀਕ ਦੇ, ਤੇ ਕਬਰਾਂ ਤੇ ਜਾ ਕੇ ਚੁੰਮਿਆਂ ਚਟਿਆਂ ਨਾ ਕਰ, ਬੋਸੇ ਨਾ ਦਿਆ ਲਿਆ ਕਰ। ਪੀਰ ਜਿਲਾਨੀ ਗੁਣੀਆਂ ਤੋਂ ਤਾਲੇ ਵਿੱਚ ਲਿਖ ਗਈ, ਇਜ਼ਾ ਸਾਰਾ ਕਬਰਨ ਲਮ ਯਸਾ ਯਦਹੁ ਅਲੈਹੇ ਵਲਾ ਯੁਕੱਬਿਰਹੁ। ਪੀਰ ਜਿਲਾਨੀ ਫਰਮਾਉਂਦੇ ਨੇ, ਉਹ ਜਦੋਂ ਤੂੰ ਕਬਰਸਤਾਨ ਜਾਏ ਕਬਰਾਂ ਉੱਤੇ ਹੱਥ ਨਾ ਫੇਰਿਆ ਕਰ, ਲਿਪਿਆ ਪੋਚਿਆ ਨਾ ਕਰ, ਕਬਰਾਂ ਨੂੰ ਬੋਸੇ ਨਾ ਦਿਆ ਕਰ, ਨਾ ਲਿਆ ਕਰ। ਇਨਹੁ ਆਦਤ ਅਲ ਯਹੂਦ ਵਨ ਨਸਾਰਾ, ਇਹ ਯਹੂਦੀਆਂ ਤੇ ਈਸਾਈਆਂ ਦੀਆਂ ਰਸਮਾਂ ਨੇ। ਜੇ ਤੂੰ ਵੀ ਉਵੇਂ ਕਰੇਗਾ ਕਿਆਮਤ ਨੂੰ ਉਹਨਾਂ ਦੇ ਨਾਲ ਹੋਵੇਗਾ। ਕਬਰਾਂ ਤੇ ਜਾ ਪਰ ਕਬਰਾਂ ਨੂੰ ਪੂਜ ਨਾ। ਔਰ ਜਾ, ਕਿਸੇ ਨੇ ਖੂਬ ਲਿਖਿਆ ਨਾ, ਕਭੀ ਗੋਰੇ ਗਰੀਬਾਂ ਤੇ ਜਾ ਬਾ ਇਬਰਤ, ਔਰ ਕਭੀ ਗੋਰੇ ਗਰੀਬਾਂ ਤੇ ਜਾ ਬਾ ਇਬਰਤ, ਉਹ ਖੁੱਲ ਜਾਏ ਤੁਝ ਪੇ ਤੇਰੇ ਦਿਲ ਕੀ ਹਕੀਕਤ, ਵਗਾਂ ਜਾ ਕੇ ਢੂੰਢ ਕਿਸੀ ਸ਼ਾਹ ਕੀ ਤੁਰਬਤ, ਪੂਛ ਉਸ ਸੇ ਕਹਾ ਹੈ ਤੇਰੀ ਸ਼ਾਨੋ ਹਕੂਮਤ, ਉਹ ਕੱਲ ਕਿਆ ਥੇ ਆਜ ਕਿਆ ਹੋ ਗਏ ਹੋ ਤੁਮ, ਉਹ ਕੱਲ ਕਿਆ ਥੇ ਆਜ ਕਿਆ ਹੋ ਗਏ ਹੋ ਤੁਮ, ਅਭੀ ਜਾਗਤੇ ਤੇ ਅਭੀ ਸੌ ਗਏ ਹੋ ਤੁਮ। ਪਰ ਸਾਧਕ ਸਾਹਿਬ ਕਦੀ ਗੁਜ਼ਰੀਏ ਨਾ ਤੇ ਆਖੀ ਦਾ ਵੇਖ ਲਿਓ ਸਕੂਨ ਨਾਲ ਪੈ, ਨਾ ਲੜਨ ਨਾ ਝਗੜਨ, ਕੋਈ ਰੋਲੇ ਨਹੀਂ। ਦੁਆ ਕਰ ਜਿਹੜੇ ਫੌਤ ਹੋ ਗਏ ਨੇ, ਅੱਲਾ ਸਭਨਾਂ ਦੀਆਂ ਕਬਰਾਂ ਨੂਰ ਨਾਲ ਮੁਨੱਵਰ ਫਰਮਾ ਦੇਵੇ। ਵੇਖਿਆ ਨਾ ਉਹਨਾਂ ਨੇ ਕਿ ਯੂਸਫ ਅਲੈ ਸਲਾਮ ਕੋਈ ਨਹੀਂ, ਉਹਨਾਂ ਨੇ ਭੱਜ ਦੌੜ ਸ਼ੁਰੂ ਕਰ ਦਿੱਤੀ ਵੀ ਕਿੱਥੇ, ਤੇ ਦੇਖਿਆ ਮਾਂ ਦੀ ਕਬਰ ਤੇ ਯੂਸਫ ਅਲੈ ਸਲਾਮ ਬੈਠੇ ਨੇ, ਦੁਆ ਕਰ ਰਹੇ ਨੇ। ਉਹ ਜਿਹੜਾ ਗੁਲਾਮ ਸੀ ਨਾ ਮਲੀ, ਜਿਹੜਾ ਹਿਫਾਜ਼ਤ ਤੇ ਮੁਕਰਰ ਸੀ, ਖਿੱਚ ਕੇ ਤਮਾਚਾ ਮਾਰਦਾ, ਕਹਿੰਦਾ ਉਹੋ ਜਿਹਾ ਹੀ ਨਿਕਲੋ ਜਿਹੋ ਜਿਹਾ ਤੇਰੇ ਭਰਾਵਾਂ ਦੱਸਿਆ ਸੀ, ਜਿਹੋ ਜਿਹਾ ਵੇਚਣ ਵਾਲਿਆਂ ਦੱਸਿਆ ਸੀ। ਅੱਲਾ ਦੇ ਨਬੀ ਨਰਮ ਜੀ ਜ਼ਬਾਨ ਨਾਲ ਬੋਲ ਕੇ ਆਉਂਦੇ ਨੇ, ਮੈਂ ਉਹੋ ਜਿਹਾ ਨਹੀਂ, ਇਹ ਮੇਰੀ ਮਾਂ ਦੀ ਕਬਰ ਏ, ਤੇ ਮੈਂ ਸੋਚਿਆ ਜ਼ਿੰਦਗੀ 'ਚ ਪਤਾ ਨਹੀਂ ਫਿਰ ਆਉਣ ਦਾ ਮੌਕਾ ਮਿਲਣਾ ਕਿ ਨਹੀਂ, ਮਾਂ ਦੀ ਕਬਰ 'ਤੇ ਦੁਆਵਾਂ ਹੀ ਕਰ ਲਾਂ। ਤੇ ਜਿਸ ਵੇਲੇ ਇਹ ਝਿੜਕਾਂ ਦਿੰਦੇ ਨੇ, ਇਹ ਜਨਾਬ ਯੂਸਫ ਅਲੈ ਸਲਾਮ ਨੂੰ ਤਾਨੇ ਦਿੰਦੇ ਨੇ, ਅੱਲਾ ਦਾ ਨਬੀ ਅਸਮਾਨਾਂ ਵੱਲੇ ਮੂੰਹ ਕਰ ਲੈਂਦਾ ਹੈ, ਕਹਿੰਦਾ ਅਰਸ਼ਾਂ ਵਾਲਿਆ ਮੈਨੂੰ ਇਹਨਾਂ ਤੇ ਜ਼ਲੀਲ ਨਾ ਕਰ, ਇਹਨਾਂ ਅੱਲਾ ਮੈਨੂੰ ਪਰੇਸ਼ਾਨ ਨਾ ਕਰ, ਅੱਲਾ ਅੱਜ ਇਹ ਮੈਨੂੰ ਤਮਾਚੇ ਮਾਰ ਰਹੇ ਨੇ, ਮੈਨੂੰ ਤਾਨੇ ਦੇ ਰਹੇ ਨੇ, ਅੱਲਾ ਆਖਰ ਤੇ ਮੈਂ ਤੇਰੇ ਨਬੀ ਯਾਕੂਬ ਦਾ ਬੇਟਾ ਤੇ ਇਸਹਾਕ ਦਾ ਪੋਤਾ ਹਾਂ, ਅੱਲਾ ਮੈਨੂੰ ਇਹਨਾਂ ਤੇ ਪਰੇਸ਼ਾਨ ਨਾ ਕਰ, ਇਹਨਾਂ ਜ਼ਲੀਲ ਨਾ ਕਰ। ਮੇਰੇ ਦੋਸਤੋ, ਮੇਰੇ ਬਜ਼ੁਰਗੋ, ਫੌਰਨ ਹੀ ਅੱਲਾ ਨੇ ਆਪਣੇ ਨਬੀ ਯੂਸਫ ਦੀ ਦੁਆ ਕਬੂਲ ਫਰਮਾਈ, ਸੁਰਖ ਆਂਬੀ ਚੱਲ ਪਈ। ਇਹ ਬੜੇ ਪਰੇਸ਼ਾਨ, ਇਹ ਤਾਜਰ ਕਹਿੰਦਾ ਮੈਂ ਕਈ ਦਫਾ ਸਮਾਨ ਲੈ ਕੇ ਗਿਆ ਪਰ ਇਸ ਰਾਸਤੇ 'ਚ ਕਦੀ ਪਰੇਸ਼ਾਨ ਨਹੀਂ ਹੋਇਆ, ਅੱਜ ਕੀ ਗੱਲ ਏ? ਇਹ ਇਸ ਗੁਲਾਮ ਨੂੰ ਤਾਂ ਕਿਸੇ ਨਹੀਂ ਕੁਛ ਕਿਹਾ। ਉਹ ਮਲੀਹ ਕਹਿੰਦਾ ਮੈਂ ਤਮਾਚਾ ਮਾਰਿਆ, ਇਹ ਸਾਰੇ ਆ ਕੇ ਜਨਾਬ ਯੂਸਫ ਅਲੈ ਸਲਾਮ ਕੋਲੋਂ ਮੁਆਫੀਆਂ ਮੰਗਦੇ ਨੇ, ਕਹਿੰਦੇ ਨੇ ਹਜ਼ਰਤ ਗਲਤੀ ਹੋ ਗਈ, ਮੁਆਫ ਕਰ ਦੇ। ਅੱਲਾ ਦੇ ਨਬੀ ਫੌਰਨ ਮੁਆਫ ਫਰਮਾ ਦਿੰਦੇ ਨੇ ਤੇ ਆਂਦੀ ਅੱਲਾ ਬੰਦ ਕਰ ਦਿੰਦੇ ਨੇ।
ਅੱਜ ਮੇਰਾ ਨਬੀ ਯੂਸਫ ਮਿਸਰ ਦੇ ਬਾਜ਼ਾਰ ਚ ਪਹੁੰਚਿਆ। ਜਦੋਂ ਮਿਸਰ ਚ ਪਹੁੰਚੇ ਇਸ ਤਾਜਰ ਨੇ ਜਨਾਬ ਇਸ ਤਾਜਰ ਨੇ ਇਸ ਦਰਿਆਏ ਨੀਲ ਤੇ ਅੱਲਾ ਦੇ ਨਬੀ ਯੂਸਫ ਅਲੈਹਿ ਸਲਾਮ ਨੂੰ ਗੁਸਲ ਦਿੱਤਾ, ਨਵੇਂ ਕੱਪੜੇ ਪਹਿਨਾਏ, ਸਫ਼ਰ ਦੇ ਕੱਟੇ ਦੂਰ ਕੀਤੇ। ਮੇਰਾ ਯੂਸਫ ਨਬੀ ਚੰਨ ਵਾਂਗੂ ਚਮਕਿਆ। ਇਹਨੇ ਬਾਜ਼ਾਰ ਦੇ ਅੰਦਰ ਔਕਾ ਦਵਾ ਦਿੱਤਾ, ਮੈਂ ਯੂਸਫ ਇੱਕ ਗੁਲਾਮ ਇਬਰਾਨੀ ਗੁਲਾਮ ਬੋਲਣਾ, ਮੈਂ ਇੱਕ ਯੂਸਫ ਗੁਲਾਮ ਵੇਚਣਾ, ਜਿਹੜਾ ਬੋਲੀ ਲਾਵੇਗਾ ਉਹ ਹੀ ਲੈ ਜਾਏਗਾ। ਕੁਆਦਰੋ ਆਉਂਦਾ ਯੂਸਫ ਅਲੈਹਿ ਸਲਾਮ ਨੂੰ ਖਰੀਦਣ ਲਈ, ਕੁਆਦਰੋ ਆਉਂਦਾ ਕੁਆਦਰੋ ਆਉਂਦਾ, ਤੇ ਫੈਸਲਾ ਇਹ ਤੈਅ ਹੁੰਦਾ, ਬਾਤ ਇਹ ਤੈਅ ਹੁੰਦੀ, ਇੱਕ ਪਾਸੇ ਅੱਲਾ ਦਾ ਨਬੀ ਯੂਸਫ ਬੈਠੇਗਾ, ਇੱਕ ਪਾਸੇ ਸੋਨਾ ਚਾਂਦੀ ਤੇ ਪੈਸੇ ਪਾ ਜਾਣਗੇ, ਮੁੱਲ ਨਾਲ ਵਜ਼ਨ ਕੀਤਾ ਜਾਏਗਾ। ਜਿਹੜਾ ਇਹਨੇ ਪੈਸੇ ਦੇ ਸਕੇਗਾ ਉਹੀ ਖਰੀਦ ਸਕੇਗਾ, ਹੋਰ ਤੇ ਕੋਈ ਨਾ ਖਰੀਦ ਸਕਿਆ। ਜਿਹੜਾ ਅਜ਼ੀਜ਼ੇ ਮਿਸਰ ਸੀ ਜਾਂ ਤੇ ਵਜ਼ੀਰੇ ਖਜ਼ਾਨਾ ਸੀ ਜਾਂ ਕੋਈ ਹੋਰ ਅਹੁਦਾ ਸੀ ਇਹਦੇ ਕੋਲ, ਇਹਨੇ ਸਾਰੇ ਪੈਸੇ ਅਦਾ ਕਰ ਦਿੱਤੇ, ਯੂਸਫ ਅਲੈਹਿ ਸਲਾਮ ਨੂੰ ਮੁੱਲ ਖਰੀਦ ਲਿਆ ਤੇ ਆਪਣੇ ਘਰ ਲੈ ਗਿਆ। ਅੱਲਾ ਦੇ ਨਬੀ ਅੱਲਾ ਦਾ ਕੁਰਾਨ ਕਹਿੰਦਾ ਵਕਾਲ ਅਲਲਜ਼ੀ ਇਸ਼ਤਰਾਹੁ ਮਿਨ ਮਿਸਰਾ ਲੇ ਇਮਰਾਤਿਹੀ ਅਕਰਮੀ ਮਸਵਾਹੋ ਅਸਾ ਅਨਫਾਨਾ ਔ ਨਤਖਜ਼ਹੁ ਵਲਦਾ ਵਕਜ਼ਾਲਿਕ ਮਕਨਾ ਲੇ ਯੂਸਫ ਫਿਲ ਅਰਜ਼ ਵਲਨੁਅਲਮਹੁ ਮਿਨ ਤਾਵੀਲ ਅਹਾਦੀਸ ਵੱਲਾਹੁ ਗਾਲਿਬੁਨ ਅਲਾ ਅਮਰਿਹੀ ਵਲਾਕਿੰਨਾ ਅਕਸਰ ਨਾਸੇ ਲਾ ਯਾਲਮੂਨ। ਚਲਦਿਆਂ ਚਲਦਿਆਂ ਮੇਰਾ ਯੂਸਫ ਅਜ਼ੀਜ਼ ਮਿਸਰ ਦੇ ਘਰ ਪਹੁੰਚ ਗਿਆ। ਮਸ਼ਹੂਰ ਸਿਹਾਬੀ ਅਬਦੁੱਲਾ ਇਬਨ ਮਸੂਦ ਫਰਮਾਉਂਦੇ ਨੇ ਤਿੰਨ ਬੰਦੇ ਬੜੇ ਸਿਆਣੇ ਜਿਨ੍ਹਾਂ ਨੇ ਪਹਿਲੀ ਨਜ਼ਰ 'ਚ ਅੱਲਾ ਵਾਲਿਆਂ ਦੀ ਪਹਿਚਾਣ ਕਰ ਲਈ। ਕਹਿੰਦੇ ਨੇ ਇੱਕ ਤੇ ਜਨਾਬ ਉਹ ਹਜ਼ਰਤ ਸ਼ੁਐਬ ਅਲੈਹਿ ਸਲਾਮ ਦੀ ਬੇਟੀ ਜਿਹੜੀ ਮੂਸਾ ਨਬੀ ਨੂੰ ਸੱਦਣ ਆਈ ਸੀ, ਮੂਸਾ ਨਬੀ ਨੂੰ ਜਿਸ ਵੇਲੇ ਸੱਦ ਕੇ ਲਗਈ ਕਿਨਾ ਮਦੀਆਂ 'ਚ ਪਹੁੰਚੀ, ਅੱਲਾ ਦੇ ਨਬੀ ਮੂਸਾ ਅਲੈਹਿ ਸਲਾਮ ਜਿਸ ਵੇਲੇ ਸ਼ੁਐਬ ਨਬੀ ਦੇ ਘਰ ਪਹੁੰਚੇ ਸਾਰੀ ਗੱਲਬਾਤ ਹੋਈ। ਨਬੀ ਨੇ ਪੁੱਛਿਆ ਦੱਸਿਆ, ਰੋਟੀ ਖਿਲਾਈ, ਪਾਣੀ ਪਿਲਾਇਆ, ਪੁੱਛਿਆ ਤੂੰ ਕੌਣ ਆਇਆ ਕਿੱਥੋਂ ਆਇਆ ਤੇ ਸਾਰੀ ਗੱਲਬਾਤ ਦੱਸੀ। ਤੇ ਸ਼ੁਐਬ ਨਬੀ ਦੀ ਬੇਟੀ ਕਹਿਣ ਲੱਗੀ ਯਾ ਆਬਾ ਕਿਸ ਤਾਜਰ ਹੋ ਇੰਨਾ ਕਹਿਰਾ ਮਨ ਇਸ ਤਾਜਰ ਤਲ ਕਵੀ ਉਲਮੀਨ। ਅੱਬਾ ਜੀ ਬੰਦਾ ਤੇ ਰੱਖਣਾ ਹੀ ਰੱਖਣਾ ਹੈ ਤੇ ਇਸੇ ਨੂੰ ਹੀ ਰੱਖ ਲਓ, ਇਹ ਬੜਾ ਇਮਾਨ ਵਾਲਾ ਤੇ ਕੁਵਤ ਵਾਲਾ ਹੈ। ਅਬਦੁੱਲਾ ਬਿਨ ਮਸੂਦ ਰਜ਼ੀ ਅੱਲਾਹੁ ਅਨਹੁ ਫਰਮਾਉਂਦੇ ਨੇ ਪਹਿਲੀ ਨਜ਼ਰ 'ਚ ਸ਼ੁਐਬ ਨਬੀ ਦੀ ਬੇਟੀ ਨੇ ਜਨਾਬ ਮੂਸਾ ਅਲੈਹਿ ਸਲਾਮ ਨੂੰ ਪਹਿਚਾਣ ਲਿਆ। ਤੇ ਦੂਸਰਾ ਅਜ਼ੀਜ਼ੇ ਮਿਸਰ ਯੂਸਫ ਨੂੰ ਦੇਖਿਆ ਨਾ ਤੇ ਆਪਣੀ ਬੀਵੀ ਨੂੰ ਕਹਿੰਦਾ ਇਹਦੀ ਜ਼ਰਾ ਦੇਖਭਾਲ ਅੱਛੀ ਤਰ੍ਹਾਂ ਕਰੀ, ਇਹ ਸਾਡੇ ਕੰਮ ਆਏਗਾ, ਸਾਡੇ ਕੋਲ ਔਲਾਦ ਹੈ ਨਹੀਂ ਤੇ ਔਲਾਦ ਦਾ ਕੰਮ ਦੇਗਾ। ਤੇ ਤੀਸਰੇ ਜਨਾਬ ਅਬੂ ਬਕਰ ਸਿੱਦੀਕ ਰਜ਼ੀ ਅੱਲਾਹੁ ਤਾਲਾ ਜਿਨ੍ਹਾਂ ਨੇ ਆਪਣੇ ਤੋਂ ਬਾਅਦ ਖਲੀਫਾ ਨਾਮਜ਼ਦ ਕੀਤਾ ਤੇ ਉਮਰੇ ਫਾਰੂਕ ਨੂੰ ਕੀਤਾ। ਹੁਣ ਰੱਬ ਦਾ ਕੁਰਾਨ ਕਹਿੰਦਾ ਯੂਸਫ ਅਲੈਹਿ ਸਲਾਮ ਖੂਹ ਚੋਂ ਨਿਕਲੇ ਤੇ ਅਜ਼ੀਜ਼ ਮਿਸਰ ਦੇ ਘਰ, ਉਹਦੀਆਂ ਮਰਜ਼ੀਆਂ ਨੇ ਨਾ। ਹੁਣ ਕੁਰਾਨ ਜਵਾਨੀ ਬਿਆਨ ਕਰ ਲੈ ਵਲੰਮਾ ਬਲਗਾ ਅਸ਼ੁੱਦਹੁ ਆਤੈਨਾਹੁ ਹੁਕਮੰ ਵਇਲਮਾ ਵਕਜ਼ਾਲਿਕਾ ਨਜਜ਼ਿਲ ਮੁਹਸਿਨੀਨ وَرَاوَدَتْهُ الَّتِي هُوَ فِي بَيْتِهَا عَن نَّفْسِهِ وَغَلَّقَتِ الْأَبْوَابَ وَقَالَتْ هَاتَ لَكَ قَالَ مَعَاذَ اللَّهِ إِنَّهُ رَبِّي أَحْسَنَ مَثْوَايَ إِنَّهُ لَا يُفْلِحُ الظَّالِمُونَ اللہ دے نے میرا نبی یوسف ہن جوان ہو پیا ਤੇ ਮੈਂ ਆਪਣੇ ਨਬੀ ਨੂੰ ਬੜੀ ਸੋਹਣੀ ਜਵਾਨੀ ਦਿੱਤੀ। ਔਰ ਨਬੀ ਸਾਰੇ ਹੀ ਸੋਹਣੇ ਪਰ ਯੂਸਫ ਬੜਾ ਸੋਹਣਾ ਸੀ ਅਲੈਹਿ ਸਲਾਮ, ਕਿੰਨਾ ਕੁ ਸੋਹਣਾ ਸੀ। ਜੱਗਾਂ ਦੇ ਪੀਰ ਫਰਮਾਉਂਦੇ ਨੇ ਮੇਰੀ ਤੀਸਰੇ ਅਸਮਾਨ ਤੇ ਰੱਬ ਦੇ ਨਬੀ ਯੂਸਫ ਨਾਲ ਮੁਲਾਕਾਤ ਹੋਈ। ਮੈਨੂੰ ਇੰਝ ਲੱਗਦਾ ਸੀ ਅੱਲਾ ਨੇ ਜਿਵੇਂ ਸਾਰੀ ਦੁਨੀਆ 'ਚੋਂ ਵੰਡ ਕੇ ਅੱਧਾ ਹੁਸਨ ਇਕੱਲੇ ਯੂਸਫ ਨੂੰ ਹੀ ਦੇ ਛੱਡਿਆ, ਇੰਨਾ ਸੋਹਣਾ ਮੇਰਾ ਯੂਸਫ। ਤੁਹਾਡਾ ਵੀ ਜੀ ਕਰਦਾ ਯੂਸਫ ਜੈਸਾ ਹੁਸਨ ਲੈਣ ਤੇ? ਨਿਆਦੀ ਸਾਹਿਬ ਇਹਨਾਂ ਦਾ ਜੀ ਨਹੀਂ ਕਰਦਾ ਕਿ ਕਰਦਾ ਜੀ? ਅੱਲਾ ਤੁਹਾਨੂੰ ਯੂਸਫ ਜੈਸਾ ਹੁਸਨ ਦੇਵੇ ਔਰ ਦੇਗਾ ਇਨਸ਼ਾਅੱਲਾ, ਦੇਗਾ, ਵਕਤ ਆਉਣ ਵਾਲਾ ਹੈ। ਅੱਲਾ ਪਾਕ ਫਰਮਾਉਂਦੇ ਨੇ ਓਏ ਮੇਰੇ ਬੰਦੇ, ਯੂਸਫ ਅਲੈਹਿ ਸਲਾਮ ਨੇ ਜਿਹੋ ਜਿਹਾ ਕਿਰਦਾਰ ਅਦਾ ਕੀਤਾ ਸੀ ਨਾ, ਕਿਰਦਾਰ ਤੂੰ ਉਹੋ ਜਿਹਾ ਅਦਾ ਕਰ, ਉਹਨੂੰ ਇਕੱਲਾ ਹੁਸਨ ਦਿੱਤਾ ਸੀ, ਤੈਨੂੰ ਆਦਮ ਦਾ 60 ਹੱਥ ਕੱਢ ਦਿਆਂਗਾ।
60 ہاتھ آ نکیاں نکیاں بندیاں نہیں ہونیاں 60 ہاتھ لمبے ہوواں گے کیا مولانا 3 ہاتھ چوڑے 60 ہاتھ لمبے 60 ہاتھ قد تیتیاں برساں دی جوانی عیسیٰ نبی دی مٹھی بولی داؤد نبی دی جدو زبور پڑھتے سن پہاڑ وجدے چ آ جاندے سن اور دریاواں دیاں ٹھاٹھاں رک جاندیاں سن عربی زبان تے اخلاق محمدی دے کے اللہ نے جنت داخل کراں گا قد آدم دا جوانی عیسیٰ نبی دی حسن یوسف دا بولی مٹھی مٹھی آواز سوریلی آواز جناب داؤد علیہ السلام بھی اور عربی زبان تے اخلاق میرے محمد دا صلی اللہ علیہ وسلم تے کیسا اخلاق ہے وا اللہ اپنے محبوب نو کیسے اخلاق دے دیتے جنگ بدر ہوئی میرے نبی دا جوائی ابو الاس میرے نبی نال لڑن لی آیا دیکھو نا کیسے رب دے معاملے کی ایک پاسے سہورا ایک پاسے جوائی ایک پاسے باپ دوجے پاسے بیٹا عبد الرحمن بن ابی بکر مکے والے والوں ابو بکر میرے محمد والوں دیکھو رب دے کام کیسے نے تے عبد الرحمن کہندا ہے ابا جی میری تلوار تھلے کئی ورا ہے جے تے میں باپ سمجھ کے معاف کر دیتا ہے تے ابو بکر فرماندے نے پترا تو تے معاف کر دیتا ہے جے میری تلوار تھلے آ جاندو تے میں کوئی نہیں معاف کرنا سی ایک پاسے سہورا ہے ایک پاسے جوائی ہے ایک پاسے بیٹا ہے ایک پاسے جناب باپ ہے اے رب دیاں تقسیمہ نے سہورا میرے مصطفیٰ دا جوائی ابو الاس اماں جی زینب رضی اللہ عنہا میرے نبی دی وڈی بیٹی دا شوہر اے مشرکاں والوں ہے تے قیدی ہو جاندا ہے صحابہ نال مشورہ کیتا حضرت نے فدیے لے چھڑ دیتا لیکن جدو اما جی زینب دیواری آئی ابو الاس دیواری آئی تے بی بی زینب اپنے ابے والے ایک موتیاں دا ہار بھیج دیاں نے کوکیاں دا ہار بھیج دیاں نے تے نال کہندیاں نے میرے ابے نو جا کے سنیا دینا کہ تیری بیٹی کولے اس ہار تو سوا ہور کوئی چیز نہیں سی ہار میرے مصطفیٰ کولے پہنچے آج جگان دے پیر نے ہار پکڑیا ہے حضرت روئی جا رہے نے ترے پترے 500 جاری نے آپ فرماندے نے میرے صحابیو اے ہار میری بیٹی زینب دا تے او ہار ہے جڑا میری خدیجہ نے میری زینب نو جہیز دے اندر دتا سی اے خدیجہ دا دتا ہے ہار میرے صحابیو میری زینب دا ہار اج مینوں میری خدیجہ یاد آ گئی ہے میرے صحابیو جے مینوں اجازت دیو تے میں اپنی بیٹی دا ہار موڑ دیاں صحابہ کہندے نے سونیا سانو کی ترا دے موڑ دیو میرے نبی ابو الاس اپنے جوائی نوں فرماندے نے اوے ابو الاس میرے نال وعدہ کر میری بیٹی زینب نوں جاندے ہی مدینے بھیج دیں ابو الاس وعدہ کردا مکے پہنچ جاندا ہے اونٹ دے کہندا زینب جا میں تیرے بابے نال وعدہ کر کے آیا ہوں تو مدینے چلی جا اما جی زینب رضی اللہ تعالی عنہا اونٹ تے بیٹھیاں نے مدینے جا رہی نے اے بار نامی ایک بندہ دوروں دیکھدا ہے کہ اس نبی دی بیٹی ہے جن نے ساڈا ابو جال ماریا ہے عتبہ شیبہ ماریا ہے اے کس کے نے دا ماردا ہے تے بی بی زینب دا پیٹ چر جاندا ہے بچہ گر جاندا ہے عمل ضائع ہو جاندا ہے اما جی زینب اپنی چادر دوری کر کے پیٹ اتے بن لیندیاں نے ایویں مظلومانہ مدینے پہنچ جاندیاں نے حضرت اپنی دکھی بیٹی نو دیکھدے نے فرماندے نے نہیں میری زینب کی ہویا ہے اما جی زینب آندیاں نے ابا جی اے باہر نے نیزہ ماریا ہے پیٹ چیر کے رکھ دیتا ہے میرے مصطفیٰ اتنا پریشان ہوئے میرا نبی اتنا دکھ چایا حضرت اتنے دکھی ہوئے آپ فرماندے نے اوے میرے سے صحابیو اے بار جے کعبہ اللہ دی دیوار دے نال چمبڑیا بھی مل جائے اوتھے گردن اڑا دینی ہے اینا میرا نبی پریشان ہویا لیکن اے بار دیاں قسمتاں چنگیاں اے پہلا ہی میرے مصطفیٰ کولے آ جاندا ہے کہندا ہے سونیا مینوں پہچانیا جے کہ نہیں آپ فرماندے نے تو کون ہے اے کہندا جی میں اوہی اے بار ہاں جن نے تہاڈی زینب نوں نیزہ ماریا سی جگاں دے پیر فرماندے نے اے بار پھر کیویں آیا ہے کہندا سونیا غلطی ہو گئی ہے معافیاں منگن لی آیا اللہ دے نبی فرمان دینے ہے باہر جا میں تینوں بھی معاف فرما دیتا ہے کیسا اخلاق ہے میرے مصطفیٰ دا اے او اخلاق لے کے جنت جانا ہے دعا کر اللہ جنتیاں چ نام داخل فرما لے اللہ دے نے میرا نبی جدو یوسف جوان ہویا تے میں بڑی سونی جوانی دیتی تے جڑی بی بی دے کر رہندے سن
ਉਹ ਬੀਬੀ ਬੜੀ ਫਰੇਬਨ ਸੀ, ਬੜੀ ਮੱਕਾਰ ਸੀ, ਉਹ ਦਾ ਲਾਂਦੀ ਰਹੀ ਲਾਂਦੀ ਰਹੀ। ਇੱਕ ਦਿਨ ਉਸ ਬੀਬੀ ਦਾ ਦਾ ਲੱਗ ਗਿਆ। ਯੂਸਫ ਨਬੀ ਨੂੰ ਅੰਦਰ ਲੈ ਜਾਂਦੀ ਏ, ਸਾਰੇ ਦਰਵਾਜ਼ੇ ਬੰਦ ਕਰ ਲੈਂਦੀ ਏ, ਜਾਂ ਤੇ ਉਹ ਕਮਰੇ ਬਹੁਤੇ ਸਨ ਜਾਂ ਕਮਰੇ ਨੂੰ ਦਰਵਾਜ਼ੇ ਬਹੁਤੇ ਸਨ। ਕੁਰਾਨ ਕਹਿੰਦਾ ਹੈ ਵਗੱਲਾ ਕਾਤਿਲ ਅਬਵਾਬ, ਸਾਰੇ ਦਰਵਾਜ਼ੇ ਬੰਦ ਕਰ ਲੈ। ਇਹ ਬੀਬੀ ਬੜੀ ਫਰੇਬਨ ਸੀ, ਇੰਜ ਕਰਕੇ ਆਪਣਾ ਦੁਪੱਟਾ ਲਾ ਕੇ, ਇੱਕ ਲੱਕੜੀ ਦਾ ਬੁੱਤ ਪਿਆ ਸੀ ਉਹਦੀਆਂ ਅੱਖਾਂ ਤੇ ਪੱਟੀ ਬੰਨਣ ਲੱਗ ਪੈਂਦੀ ਏ। ਅੱਲਾ ਦੇ ਨਬੀ ਫਰਮਾਉਂਦੇ ਨੇ ਨੀ ਬੀਬੀ ਇਹ ਕੀ ਕਰਨ ਲੱਗੀ ਏ? ਇਹ ਬੀਬੀ ਕਹਿੰਦੀ ਏ ਵੇ ਯੂਸਫ ਇਹ ਮੇਰਾ ਰੱਬ ਏ, ਮੈਂ ਇਹਦੀ ਪੂਜਾ ਕਰਨੀ ਆ, ਅੱਜ ਮੈਂ ਇਹਦੇ ਸਾਹਮਣੇ ਗਲਤ ਕੰਮ ਕਰਨ ਲੱਗੀ ਆ, ਮੈਂ ਇਹਦੀਆਂ ਅੱਖਾਂ ਤੇ ਪੱਟੀ ਬੰਨ ਦਿੱਤੀ, ਹੁਣ ਮੈਨੂੰ ਵੇਖ ਨਹੀਂ ਸਕੇਗਾ, ਹੁਣ ਮੈਨੂੰ ਵੇਖੇਗਾ ਨਹੀਂ। ਅੱਲਾ ਦੇ ਨਬੀ ਫਰਮਾਉਂਦੇ ਨੇ ਬੀਬੀ ਤੇਰੇ ਰੱਬ ਦੀਆਂ ਅੱਖਾਂ ਤੇ ਪੱਟੀ ਵੱਜ ਗਈ, ਤੇਰਾ ਰੱਬ ਤੇ ਨਹੀਂ ਵੇਖ ਸਕਦਾ ਤੇ ਮੇਰੇ ਰੱਬ ਕੋਲੋਂ ਵੀ ਲੁਕਿਆ ਨਹੀਂ ਜਾ ਸਕਦਾ, ਮੇਰੇ ਰੱਬ ਕੋਲੋਂ ਤੇ ਲੁਕਿਆ ਵੀ ਲੁਕਿਆ ਨਹੀਂ ਜਾ ਸਕਦਾ। ਇਹ ਬੀਬੀ ਬਣੀ ਠਣੀ ਅੱਲਾ ਦੇ ਨਬੀ ਦੇ ਸਾਹਮਣੇ ਖੜੀ ਏ, ਨਬੀ ਨੇ ਨੀਵੀਂ ਪਾਈ ਹੋਈ ਏ ਤਾਂ ਵੇਖਦੇ ਹੀ ਨਹੀਂ। ਇਹ ਬੀਬੀ ਮਿੰਨਤਾਂ ਕਰਨ ਦੀ ਹੈ ਤਲਕ ਯੂਸਫ ਜ਼ਰਾ ਤਾਂ ਵੇਖਦੇ ਸਹੀ। ਅੱਲਾ ਦੇ ਨਬੀ ਫਰਮਾਉਂਦੇ ਨੇ ਮਾਜ਼ਅੱਲਾਹ, ਨੀ ਬੀਬੀ ਅੱਲਾ ਦੀ ਪਨਾਹ, ਮੈਂ ਤੈਨੂੰ ਵੇਖਾਂ ਕਿ ਆਪਣੇ ਵੇਖਣ ਵਾਲੇ ਨੂੰ ਵੇਖਾਂ, ਉਹ ਨਾਲ ਫਰੇਬ ਲਿਆਈ ਏ ਮੈਨੂੰ। ਕਈ ਕਈ ਬੀਬੀਆਂ ਬੜੀਆਂ ਫਰੇਬ ਬਣਾਉਂਦੀਆਂ, ਉਹ ਕਹਿੰਦੇ ਨੇ ਨਾ ਮੀਆਂ ਬੀਬੀ ਬੈਠੇ ਲੜ ਪਏ ਮੌਲਾਨਾ ਸਾਹਿਬ, ਤੇ ਉਹਨੇ ਖੂਹ ਵਜਾਇਆ ਆਪਣੀ ਬੇਗਮ ਨੂੰ, ਸਵੇਰ ਦਿਨ ਚੜਿਆ ਨਾ ਉਹਨੇ ਰੁਪਈਏ 50 ਲੈ ਤੇ ਇੱਕ ਮਲੰਗ ਕੋਲੇ ਚਲੀ ਗਈ ਤੇ ਜਾਗਿਆਂ ਦੀ ਵੇ ਮਲੰਗਾ ਅੱਜ ਮੇਰੇ ਖਾਮਦ ਨੇ ਮੈਨੂੰ ਬੜਾ ਮਾਰਿਆ ਹੀ, ਤੇ ਕੋਈ ਇਹੋ ਜਿਹਾ ਤਵੀਤ ਦੇ ਜਾਂਦਿਆਂ ਹੀ ਮਰ ਜਾ, ਇਹੋ ਜਿਹਾ ਕੋਈ ਤਵੀਤ ਦੇ। ਉਹਨੇ ਅਗਰ ਰੁਪਈਏ 50 ਕੱਢ ਫਿਰ ਹੁਣੇ ਮੇਰਾ ਤਵੀਤ ਕਿਵੇਂ ਅਸਰ ਕਰਦਾ। ਉਹਨੇ 50 ਲਿਆ, ਤਵੀਤ ਲਿਖ ਦਿੱਤਾ, ਕਰ ਲਿਆ ਕਿ ਉਹਨੇ ਅਨਾਰ ਨਾਲ ਤਵੀਤ ਬੰਨ ਦਿੱਤਾ, ਤੇ ਕੁਦਰਤ ਅੱਲਾ ਦੀ ਹੋਈ, ਸਵੇਰੇ ਉਹਦਾ ਖਾਮਦ ਮਰ ਗਿਆ, ਪ੍ਰਭੂ ਹੀ ਮਰ ਗਿਆ। ਉਹ ਨਾਲੇ ਰੋਵੇ ਮੌਲਾਨਾ, ਨਾਲੇ ਰੋਵੇ, ਨਾਲੇ ਆਕੇ ਮੈਂ ਆਪਦਿਆਂ ਪੈਰਾਂ 'ਤੇ ਆਪੇ ਕੁਹਾੜੀਆਂ ਮਾਰੀਆਂ, ਨਾਲੇ ਰੋਵੇ ਵੀ ਮੈਂ ਆਪਣੀਆਂ ਪੈਰਾਂ 'ਤੇ ਆਪੇ ਕੁਹਾੜ। ਉਹਦੇ ਭਰਾਵਾਂ ਨੇ ਸੁਣਿਆ ਨਾ ਤੇ ਆਉਂਦਿਆਂ ਕੁਛ ਕਾਲਾ ਕਾਲਾ ਹੈ ਵਿੱਚ, ਉਹਨਾਂ ਮਾਈ ਨੂੰ ਫੜ ਲਿਆ, ਕਹਿੰਦੇ ਨੇ ਦੱਸ ਗੱਲ ਕੀ? ਆਂਦੀ ਏ ਤੁਹਾਨੂੰ ਕੀ ਦੱਸਾਂ, ਰੁਪਈਏ 50 ਵੀ ਗੁਆਇਆ ਤੇ ਖਾਮਦ ਵੀ ਗੁਆਇਆ। ਉਹ ਨਾ ਗੱਲ ਕੀ ਕਹਿੰਦਾ, ਕਹਿੰਦੀ ਏ ਮੈਂ 50 ਦੇ ਕੇ ਮਲੰਗ ਕੋਲੋਂ ਤਵੀਤ ਲਿਆਈ ਹਾਂ ਵੀ ਮੇਰਾ ਖਾਮਦ ਮਰ ਜਾ। ਉਹ ਨਾ ਚਲੋ ਉਸ ਮਲੰਗ ਦਾ ਪਤਾ ਕਰੀ, ਮਲੰਗ ਕੋਲ ਗਿਆ ਨਾ ਤੇ ਕਹਿਣ ਲੱਗਾ ਲਿਆਓ ਮੇਰਾ ਤਵੀਤ। ਉਹ ਤਵੀਤ ਖੋਲ ਕੇ ਲਗਾਇਆ ਨਾ ਤੇ ਤਵੀਤ ਦੇ ਵਿੱਚ ਲਿਖਿਆ ਤੇਰਾ ਖਾਮਦ ਮਰੇ ਨਾ ਮਰੇ ਮੇਰੇ 50 ਖਰੇ ਦੇ ਖਰੇ। ਯਾਨੀ ਕਿ ਕਈ ਕਈ ਮਾਈਆਂ ਐਸੀਆਂ ਹੁੰਦੀਆਂ ਨੇ, ਇਹ ਦੇਖ ਬੀਬੀ ਕਿੱਡੀ ਫਰੇਬਨ, ਕਿੱਡੀ ਮੱਕਾਰ। ਅੱਲਾ ਦੇ ਨਬੀ ਦੇ ਸਾਹਮਣੇ ਖੜੀ ਏ ਤੇ ਰੱਬ ਦੇ ਨਬੀ ਕਹਿੰਦੇ ਨੇ ਨੀ ਨਾਲ ਫਰੇਬ ਲਿਆਈ ਏ ਮੈਨੂੰ, ਅੰਦਰ ਵਾੜ ਜ਼ਲੈਖਾ, ਉਹ ਛੋੜ ਪੱਲਾ ਮੈਂ ਬਾਹਰ ਜਾਵਾਂ ਨਾ ਕਰ ਖਵਾਰ ਜ਼ਲੈਖਾ। ਕਹਿੰਦੇ ਨੇ ਆਪ ਪੈਗੰਬਰ ਜਦ ਪੈਗੰਬਰ, ਆਪ ਪੈਗੰਬਰ ਜਦ ਪੈਗੰਬਰ ਤੇ ਬਾਪ ਪੈਗੰਬਰ ਮੇਰਾ, ਹੱਕ ਮੇਰੇ ਵਿੱਚ ਠੀਕ ਇਰਾਦਾ ਤੇ ਨਹੀਂ ਜ਼ਲੈਖਾ ਤੇਰਾ। ਜ਼ਲੈਖਾ ਛੱਡ ਮੈਨੂੰ, ਮੈਂ ਬਾਹਰ ਜਾਵਾਂ। ਜ਼ਲੈਖਾ ਛੱਡਦੀ ਨਹੀਂ, ਦਰਵਾਜ਼ੇ ਬੰਦ ਨੇ। ਇਹ ਬੀਬੀ ਨੇ ਜਨਾਬ ਇਹ ਜੰਦਰੇ ਮਾਰ ਕੇ ਚਾਬੀਆਂ ਆਪਣੇ ਕੋਲ ਰੱਖੀਆਂ ਨੇ। ਅੱਲਾ ਦੇ ਨਬੀ ਯੂਸਫ ਅਸਮਾਨਾਂ ਵੱਲੇ ਵੇਂਦੇ ਨੇ, ਅਰਸ਼ਾਂ ਵਾਲਿਆ ਇਮਾਮ ਤੇ ਡਾਕਾ ਪੈਣ ਲੱਗਾ ਹੈ। ਅੱਲਾ ਫਰਮਾਉਂਦੇ ਨੇ ਮੇਰੇ ਯੂਸਫ ਨਸ ਪਾਓ, ਯਾ ਅੱਲਾ ਦਰਵਾਜ਼ੇ ਬੰਦ ਨੇ, ਨਸਾਂ ਕਿੱਥੋਂ? ਮੌਲਾ ਕਰੀਮ ਫਰਮਾਉਂਦੇ ਨੇ ਮੇਰਾ ਯੂਸਫ ਨਸ ਤੂੰ ਪੈ ਤੇ ਬੂਹੇ ਮੈਂ ਖੋਲ ਦਿਆਂਗਾ, ਨਸ ਤੂੰ ਪੈ। ਔਰ ਜਦੋਂ ਚੋਰ ਚੋਰੀ ਕਰੇ ਤੇ ਇਮਾਨ ਨਿਕਲ ਕੇ ਫਰੇ ਹੋ ਜਾਂਦਾ, ਜ਼ਾਨੀ ਜ਼ਨਾ ਕਰੇ ਇਮਾਨ ਨਿਕਲ ਜਾਂਦਾ, ਡਾਕੂ ਡਾਕਾ ਮਾਰੇ ਇਮਾਨ ਨਿਕਲ ਜਾਂਦਾ, ਸ਼ਰਾਬੀ ਸ਼ਰਾਬ ਪੀਵੇ ਇਮਾਨ ਨਿਕਲ ਜਾਂਦਾ। ਜੇ ਚੋਰੀ ਕਰਨ ਲੱਗਿਆ, ਡਾਕਾ ਮਾਰਨ ਲੱਗਿਆ, ਬੁਰਾਈ ਕਰਨ ਲੱਗਿਆ, ਸ਼ਰਾਬ ਪੀਂਦਿਆਂ ਮੌਤ ਆ ਗਈ ਤੇ ਸਮਝੋ ਬਾਈਪਾਸ ਜਹਨਮ ਵਿੱਚ, ਬਗੈਰ ਕਿਸੇ ਰੁਕਾਵਟ ਦੇ। ਦੁਆ ਕਰ ਅੱਲਾ ਨੇਕ ਮੌਤ ਦੇਵੇ, ਔਰ ਤੈਨੂੰ ਮੌਤ ਆਵੇ ਤੂੰ ਕੁਰਾਨ ਪੜ੍ਹਦਾ ਹੋਏ, ਤੈਨੂੰ ਮੌਤ ਆਵੇ ਤੂੰ ਹੱਜ ਕਰਦਾ ਹੋਵੇ, ਤੇਰੀ ਜ਼ਬਾਨ ਤੇ ਕੁਰਾਨ ਹੋਵੇ, ਤੇ ਤੂੰ ਜਿਹਾਦ ਕਰਦਾ ਹੋਵੇ, ਤੂੰ ਲੱਬੈਕ ਲੱਬੈਕ ਦੀਆਂ ਸਦਾ ਹੀ ਬੁਲੰਦ ਕਰਦਾ ਹੋਵੇ, ਇਨਸ਼ਾਅੱਲਾ ਮਾਸ਼ਰ ਦੇ ਮੈਦਾਨ ਵਾਲੇ ਦਿਨ ਜਦੋਂ ਮਾਸ਼ਰ ਦਾ ਮੈਦਾਨ ਕਾਇਮ ਹੋਵੇਗਾ, ਜਿਸ ਹਾਲਤ 'ਚ ਮਰੇਗਾ ਉਸੇ ਹਾਲਤ 'ਚ ਉੱਠੇਗਾ।
دعا کر اللہ نیک موت نصیب فرمائے. وہ کہندے نے نا کوئی بادشاہ بڑا متکبر تے او دا پروگرام بنیا باہر شکار کھیلن دا, کہن لگا گھوڑے لیاؤ, جڑا گھوڑا لیا انہاں پسند نہ آیا. کہندا پوشاکاں لیاؤ, کوئی پوشاک نہ پسند آیا. آخر ایک گھوڑا پسند آیا, ایک پوشاک پسند آئی, گھوڑے تے بہ کے جا رہا راستے چ گیا نا تے ایک درویش کھڑا, انہیں گھوڑے دی لگام پڑھ لی. کہندا بادشاہ ذرا میری گل سن. بادشاہ کہندا تو ذرا ڈیرے چل میں آنا تے تیری آ کے گل سن. وہ کہندا نہیں ہنے گل سن. وہ جناب بادشاہ نے کر کے گھوڑے تے بیٹھے ہی نا تھلے اپنا کن کردا, کہندا سنا کی کہنا. وہ درویش کہندا میں اسرائیل ہاں, تیری زندگی مک گئی ہے, تیری عمر ختم. بادشاہ کر کے نا ہاتھ بن بہت کہندا یار مینوں گھر تے جا لے. آندا نہیں, اوتھے جان لگی من کے پر ڈگ گیا. اور جڑا ہنے نخرے کرن ڈیا سی اتھوں ہو کے نا اسرائیل اگے چلا گیا, ایک درویش کو چلا گیا اللہ والے کو. کہندا او درویش آ میں اسرائیل ہاں, تیری زندگی مک گئی ہے. تے درویش آندا او میں تے تینوں اگے اڈیکن ڈیا, تو آویں تے میری اللہ نال ملاقات ہو رہے, جلدی کر میری جان کٹ, میری اللہ نال ملاقات ہو. اسرائیل کہندا مینوں اللہ نے فرمایا سی جے میرا بندہ دو منٹ منگے تے دے دی. درویش آندا میں منٹ کرنے کی نہیں, تو میری جان کٹ, میں جنتیاں سارا کراں چل کے. اور یقین جانو اللہ دا ولی دین اتے قائم رہن والا جدو جان نکلی جنت دا نقشہ سامنے ہوندا ہے. آ دیکھو نا مائی آسیا دے ہتھاں وچ کل ٹھکے نے, ورمے نال سوراخ کر کر کے بے ایمان جسم وچ کل ٹھوکدا ہے, تے مارن دے پروگرام نے. لیکن آسیا آسمان والے منہ کر لیں گی تے کہن بھی رب بنے لی اندا کا بیتن فل جنہ, رب بنے لی اندا کا بیتن فل جنہ و نجنی من فرعون و عمله و نجنی من القوم الظالمین. یا اللہ میرا ہونا اتنے جی نہیں لگتا, میں جانی آگ جیڑی تیرے عرشاں دے تھلے جنت ہے, اللہ میری کوٹھی اوتھے بن جائے. آسیا مارا کھا رہی ہے, جلاد کوڑے مار رہے نے, کل ٹھکے نے, لیکن آسمان نو ویکھ دیے تے بلیاں تے ہاسا آ جاندا ہے. فرعون کہندا ہے کیا جے پاگل ہو گئی ہے. مائی آسیا فرماندیاں نے فرعون پاگل نہیں ہوئی, کہندا ہے پھر مارا کھا کے ہاسے کا دے نے. اما جی آسیا فرماندیاں نے فرعون ہاسے تے مینوں اس کر کے آ رہے نے, اللہ نے ستے آسمان چیر کے میری جنت دی کوٹھی مینوں وکھا دتی ہے. دعا کر اللہ ایسے ہی عمل نصیب فرمائے. اے درویش کہندا ہے او میں زندگی کرنی کی, اے مومن واسطے تے قید خانہ ہے نا دنیا دی زندگی, مومن لی مصیبت. اجے کہنا نہیں دو منٹ لانے تے لے لے. درویش کہندا اچھا جی مولا کریم نے فرمایا نا تے انج کر مینوں وضو کر لین دے, جدوں میں دو رکعتاں پڑھ لاں تے آخری سجدے چ پیاں ہوں میری جان کڑ لی. میں چاہنا رب نوں کیا کہاں, یا اللہ جدوں آسا سجدہ کر کے آیا سا اللہ ایسی موت نصیب فرمائے. رب دے نبی کہندے نے یا اللہ ایمان تے ڈاکا پین لگائی, اللہ اون کی کراں, آواز آندی میرے یوسف نس پو. یا اللہ بوے بند نے, اللہ دے نے یوسف جے میں کھواں چوں کڈ سکنا تے بوے وی کھول سکنا وا, نس پو. رب دے نبی یوسف نس پیندے نے, دروازے دے کول جاندے نے تے دروازہ آٹومیٹک ہی کھل جاندا ہے. اگلے کول گیا وہ بھی کھل گیا, اگلے کول گیا وہ بھی کھل گیا, اگلے کول گیا وہ بھی کھل گیا. اے بی بی بھی پیچھے دوڑ رہی ہے, اے بی بی زلیخا بھی پیچھے دوڑن رہی ہے. تے جس نے آخری دروازے تے پہنچے تے پیچھے یوسف نبی دا کرتا بی بی دے ہتھے آ گیا. رب دے نبی آندے نے کرتا پاڑ دے تے پاڑ جائے لیکن ایمان نہ جائے. قرآن کہندا ہے وستا بغل باب وقدت قمیصہ من دبر والف یا سیدہ لد الباب قالت ما جزاء من اراد بعلک سوء الا ان یسجن او عذاب علیم. باہر
ਨਿਕਲੇ ਅਜ਼ੀਜ਼ ਮਿਸਰ ਨਾਲ ਮੁਲਾਕਾਤ ਹੋ ਗਈ ਤੇ ਬੀਬੀ ਫੌਰਨ ਪੁੱਠੀ ਪੈ ਗਈ, ਬੀਬੀ ਉਲਟੀ ਹੋ ਗਈ, ਕਹਿੰਦੀ ਵੇ ਅਜ਼ੀਜ਼ ਮੈਂ ਤੇ ਮਸਾਂ ਮਸਾਂ ਬਚੀ ਹੂੰ। ਅਜ਼ੀਜ਼ ਕਹਿੰਦਾ ਕੀ ਹੋਇਆ? ਇਹ ਕਹਿੰਦੀ ਵੇ ਅਜ਼ੀਜ਼ ਯੂਸਫ ਮੇਰੇ ਬੱਕੀ ਪੈ ਚੱਲਿਆ ਸੀ, ਮੈਂ ਤੇ ਮਸਾਂ ਮਸਾਂ ਬਚੀ ਹੂੰ। ਉੱਤੋਂ ਹੋਰ ਬੀਬੀ ਤੇ ਵਿੱਚੋਂ ਹੋਰ, ਇਹ ਬੀਬੀਆਂ ਦਾ ਪਤਾ ਹੀ ਕੋਈ ਨੀ ਲੱਗਦਾ। ਉੱਤੋਂ ਦੀ ਮੈਂ ਮਹਿੰਗਾਈ ਮੁਕਾ ਰਹੀ ਹਾਂ, ਵਿੱਚੋਂ ਗਰੀਬਾਂ ਨੂੰ ਖਤਮ ਕਰ ਰਹੀ ਹੈ, ਇਹ ਆਉਂਦੀ ਹੈ ਨਾ, ਮੈਂ ਮਹਿੰਗਾਈ ਖਤਮ ਕਰ ਰਹੀ ਹਾਂ, ਵਿੱਚੋਂ ਪ੍ਰੋਗਰਾਮ ਇਹ ਗਰੀਬ ਰਹਿਣ ਹੀ ਕੋਈ ਨੀ ਦੇਣਾ। ਮੌਲਵੀਆਂ ਨੂੰ ਉਂਝ ਅੰਦਰ ਦੇ ਛੱਡਿਆ। ਆ ਪਤਾ ਨੀ ਤੁਹਾਨੂੰ ਪਤਾ ਲੱਗਿਆ ਹੋਇਆ ਕੱਲ 250 ਮੌਲਵੀ ਫੜ ਕੇ ਅੰਦਰ ਕੀਤੇ। ਦੁਆ ਕਰੋ ਅੱਲਾ ਸਾਡੇ ਮੁਲਕ ਦੇ ਹਾਲ ਤੇ ਰਹਿਮ ਫਰਮਾਏ। ਇਸੇ ਵਾਸਤੇ ਸੈਯਦ ਮੀਰ ਨੇ ਬੜੀ ਪਿਆਰੀ ਗੱਲ ਲਿਖੀ, ਪਤਾ ਕੀ ਕਹਿੰਦੇ ਲਿਖੇ? ਫਰਮਾਉਂਦੇ ਨੇ ਓਏ ਬੰਦਾ ਬਣ ਜਾ ਰੱਬ ਨੂੰ ਸੋਰ ਮੀਆਂ, ਬੰਦਾ ਬਣ ਜਾ ਰੱਬ ਨੂੰ ਸੋਰ ਮੀਆਂ, ਉਹ ਜਿਹਦੇ ਬਿਨ ਨਾ ਦੂਜਾ ਹੋਰ ਮੀਆਂ, ਉਹ ਪਰਾਂ ਛੱਡ ਦੇ ਚਟਨੀ ਗੋਰ ਮੀਆਂ, ਪਰਾਂ ਛੱਡ ਦੇ ਚਟਨੀ ਗੋਰ ਮੀਆਂ, ਪੜ ਲਾ ਇਲਾਹਾ ਇਲਾਹ ਮੁਹੰਮਦੁਰ ਰਸੂਲੁੱਲਾ। ਕਹਿੰਦੇ ਨੇ ਦਾਣੇ ਭੁੰਨ ਕੇ ਜ਼ਮੀਨ ਵਿੱਚ ਬੋਨਾ ਏ ਕਿਉਂ? ਔਰ ਕੁਛ ਸਿਆਣਾ ਦੀ ਵਿਦਾ ਲੱਗ ਮੈਂ ਭੁੰਨ ਕੇ ਕਣਕ ਬੀਜਣੀ ਉੱਗ ਪੈ ਗਈ? ਔਰ ਦਾਣੇ ਭੁੰਨ ਕੇ ਜ਼ਮੀਨ ਵਿੱਚ ਬੋਨਾ ਏ ਕਿਉਂ? ਹਲ ਸ਼ੋਰ ਜ਼ਮੀਨ ਵਿੱਚ ਜੋਨਾ ਏ ਕਿਉਂ? ਔਰ ਥਨ ਛੱਡ ਕੇ ਪੁੱਛਲ ਚੋਨਾ ਏ ਕਿਉਂ? ਪੜ ਲਾ ਇਲਾਹਾ ਇਲਾਹ ਔਰ ਬੁਝੇ ਪਿਆਸ ਨਾ ਨਿੰਮਦੇ ਉਹ ਚੋਇਓ ਤੀ, ਹੀਰੇ ਲਾਲ ਨੀ ਲੱਭਦੇ ਟੋਇਆ ਥੀ, ਉਹ ਬਾਬਾ ਪੁੱਤ ਨੀ ਉਹ ਮਿਲਦੇ ਮੋਇਆ ਥੀ, ਉਹ ਮੀਆਂ ਪੁੱਤ ਨੀ ਉਹ ਮਿਲਦੇ ਮੋਇਆ ਥੀ। ਪੜ ਲਾ ਇਲਾਹਾ ਇਲਾਹ ਉਹ ਬੈਠਾ ਤੋਤਾ ਬੋਲੇ ਬੇਰੀ ਤੇ, ਉਹ ਮੀਆਂ ਜਾਨਾ ਏ ਕਾਨੂੰ ਤੇਰੀ ਤੇ, ਰੋ ਰੱਬ ਦੀ ਆਸ ਦਲੇਰੀ ਤੇ, ਕੌਲਾ ਇਲਾਹਾ ਇਲਾਹ ਉਹ ਸੋਹਣਾ ਤੂਰ ਜਿਹਾ ਕੋਈ ਟੀਲਾ ਨਹੀਂ, ਉਹ ਸੋਹਣਾ ਤੂਰ ਜਿਹਾ ਕੋਈ ਟੀਲਾ ਨਹੀਂ, ਸੋਹਣਾ ਚੰਨ ਜਿਹਾ ਰੰਗ ਰੰਗੀਲਾ ਨਹੀਂ, ਉਹ ਬਾਬਾ ਰੱਬ ਜਿਹਾ ਹੋਰ ਵਸੀਲਾ ਨਹੀਂ। ਪੜ ਲਾ ਇਲਾਹਾ ਇਲਾਹ ਉਹ ਮੋਤੀ ਲੱਭਦੇ ਨਹੀਂ ਉਹ ਬਿਆਬਾਨ ਵਿੱਚੋਂ, ਅੱਲਾ ਤੌਹੀਦ ਦੀ ਸਮਝ ਆਤਾ ਫਰਮਾਏ। ਮੋਤੀ ਲੱਭਦੇ ਨਹੀਂ ਉਹ ਬਿਆਬਾਨ ਵਿੱਚੋਂ, ਮੱਛੀ ਖੁਸ਼ਕੀ ਰੇਗਿਸਤਾਨ ਵਿੱਚੋਂ। ਉਹ ਕਦੀ ਵਾਹਣਾਂ 'ਚ ਮੱਛੀਆਂ ਲੱਭੀਆਂ ਨੇ? ਕਿਉਂ ਸ਼ਾਹ ਜੀ ਲੱਭ ਪੈਂਦੀਆਂ? ਨਹੀਂ ਲੱਭਦੀਆਂ, ਪਰ ਕਦੀ ਕਦੀ ਲੱਭ ਵੀ ਪੈਂਦੀਆਂ। ਉਹ ਕਹਿੰਦੇ ਨੇ ਕਿ ਮਾਈ ਬੜੀ ਫਰੇਬਣ ਸੀ, ਉਹਨੇ ਅੱਗੇ ਨਾਲ ਦੇ ਖਾਮਦ ਨੂੰ ਦਿਆ ਚੱਕਰ। ਉਹ ਇੱਕ ਦਿਨ ਆਪਣੇ ਖਾਮਦ ਦੇ ਉੱਠਣ ਤੋਂ ਪਹਿਲਾਂ ਵਾਹ 'ਚ ਲਿਜਾ ਕੇ ਮੱਛੀ ਨਾ ਪਿਆ ਨਾ ਮੱਛੀ ਦਾਬੇ, ਉਹਨੇ ਹਲ ਜੋਤੇ ਨਾ, ਹਲ ਦਾ ਫਾੜਾ ਲੱਗਿਆ, ਮੱਛੀ ਪੁੜ ਕੇ ਉੱਥੇ ਜਾ, ਉਹਨੇ ਵਾਹ ਲਾ ਵਾਹਣਾ 'ਚੋਂ ਮੱਛੀ ਦੇ ਦਿੱਤੀ, ਉਹਨੇ ਹਲ ਉੱਥੇ ਜਾ ਥੱਲੇ ਮੱਛੀ ਫੜ ਕੇ ਨਾ ਕਰ ਲੈ। ਬੀਵੀ ਨੂੰ ਕਹਿੰਦਾ ਅੱਜ ਮੱਛੀ ਪਕਾਣੀ, ਉਹਨੇ ਅੱਛਾ, ਉਹ ਮੁੜ ਕੇ ਉਹ ਪੁੰਦੀ ਪੁੰਦੀ ਖਾ ਗਈ, ਜਦੋਂ ਹਲਵਾ ਗਿਆ ਨਾ ਅੱਗੇ ਮਿਰਚਾਂ ਰੱਖ ਦਿੱਤੀ, ਕਹਿੰਦਾ ਉਹ ਮੱਛੀ ਕਿੱਥੇ? ਕਹਿਣ ਲੱਗੀ ਕਿਹੜੀ? ਆਂਦਾ ਜਿਹੜੀ ਮੈਂ ਵਾਹਣ 'ਚੋਂ ਲਿਆ ਸੀ, ਜਿਹੜੀ ਮੈਂ ਵਾਹਣ 'ਚੋਂ ਮੱਛੀ ਲਿਆ ਉਹ ਕਿੱਥੇ? ਉਹ ਕਹਿੰਦੀ ਏ ਕਮਲੇ ਅੱਗ ਦੀ ਵਾਹਣਾ 'ਚ ਵੀ ਮੱਛੀਆਂ ਲੱਭੀਆਂ ਨੇ, ਲੋਕ ਇਕੱਠੇ ਹੋ ਗਏ ਮਹੱਲੇਦਾਰ। ਉਹ ਆਖਣ ਲੱਗੀ ਜਰਾ ਮੇਰੇ ਖਾਮਦ ਦੀ ਗੱਲ ਸੁਣਿਆ ਜੇ। ਉਹ ਕਹਿੰਦਾ ਮੈਂ ਸੁਬਹ ਹਾਲ ਜੋਤੇ ਨਾ ਤੇ ਵਾਹਣ 'ਚੋਂ ਮੱਛੀ ਲੱਭੀ ਸੀ, ਇਹ ਪੁੰਦੀ ਪੁੰਦੀ ਕੱਲੀ ਖਾ ਗਈ। ਉਹ ਨਾ ਮੀਆਂ ਦਿਮਾਗ ਦਾ ਇਲਾਜ ਕਰਾ, ਵਾਹਣਾ 'ਚੋਂ ਮੱਛੀਆਂ ਨਹੀਂ ਲੱਭਦੀਆਂ। ਉਹ ਮੋਤੀ ਲੱਭਦੇ ਨਹੀਂ ਉਹ ਬਿਆਬਾਨ ਵਿੱਚੋਂ, ਮੱਛੀ ਖੁਸ਼ਕੀ ਰੇਗਿਸਤਾਨ ਵਿੱਚੋਂ, ਪੁੱਤ ਮਿਲਦੇ ਨਹੀਂ ਉਹ ਕਬਰਸਤਾਨ ਵਿੱਚੋਂ। ਉਹ ਪੜ ਲਾ ਇਲਾਹਾ ਇਲਾਹ ਤੇ ਜਿਹੜੀ ਗੱਲ ਮੈਂ ਦੱਸਣੀ ਸੀ ਨਾ ਉਹ ਐ ਦੇ। ਫਰਮਾਉਂਦੇ ਨੇ ਭੁੱਖ ਲੈਂਦੀ ਨਹੀਂ ਖੇ ਖਾਣੇ ਥੀ, ਓਏ ਭੁੱਖ ਲੈਂਦੀ ਨਹੀਂ ਖੇ ਖਾਣੇ ਥੀ, ਰਸ ਕਦੀ ਨਾ ਨਿਕਲੇ ਕਾਨੇ ਥੀ। ਕਿ ਨਿਕਲ ਪੈਂਦੀ? ਔਰ ਨਹੀਂ ਨਿਕਲਦੀ, ਗੰਨੇ 'ਚ ਜ਼ਰੂਰ ਨਿਕਲ ਪੈਂਦੀ ਆ ਪਰ ਕਾਨਿਆਂ 'ਚੋਂ ਨਹੀਂ ਨਿਕਲਦੀ। ਮੰਨਿਆ ਕੁਛ ਗੰਨੇ ਦੀ ਰਸ ਹੋਈ, ਕੁਛ ਸਕਰੀਨ ਵਾਲਾ ਪਾਣੀ ਹੋਇਆ ਤੇ ਉਹ ਸਾਰੀ ਰੋਹ ਬਣ ਗਈ, ਲੇਕਿਨ ਕਾਨੇ 'ਚੋਂ ਨਹੀਂ।
بھوک لیندی نہیں کھانے تھی رس کدی نہ نکلے کانے تھی اور نفع کوئی نہیں عشق زنانے تھی نفع کوئی نہیں عشق زنانے تھی پڑھ لا الہ الا اللہ محمد رسول اللہ یہ بی بی اندر منتا کرن رہی ہے وے یوسف ڈر کی دائیں باہر آئی عزیز میں سنو کہیں بھی ہے وہ عزیز وے عزیز میں تے مسا بچی ہوں یوسف میرے بکی پہ گیا سی اللہ دے نبی دعائی دین دینے اے یارا وعدتنی ان نفسی اے یارا وعدتنی ان نفسی عزیز سارے سے دے کمالی پر میرے یوسف دیاں پردیسا چھ کون بندہ سی اللہ نے آکھیا میرا یوسف کبرائینا میں بندبس سارے کرنا گا یا اللہ ہون کی بندبس کرے گا آواز آندی و شاہد شاہد من اہلہا اللہ نے آکے آ چل زلیخا دیا رشتے دارا بول ایک نکا جا معصوم بچہ جڑا چو مہینے دا سی جڑا کدی بولیا نہیں سی اللہ نے آکھیا اوے ذرا بول یاکو اس بی بی دا قریبی رشتہ دار اے بولدا ہے عزیز تجب چ پے جاندا ہے آندا عزیز چیتی نال ڈگری نہ سنا دیں مسئلہ میں سمجھا دینا عمل تو کر لیں عزیز کہندا کیویں کراں آندا ان کا نہ قمیص خدا من کو بولن جے تے یوسف دا قمیص اگوں پھٹیا ہے تیری بیوی سچی گل بیوی تو شروع کیتی مدا اے نہ کہ یوسف دی پاسداری کر گیا پہلا اپنی رشتہ دار دی گل کیتی آندا ان کا نہ قمیص خدا من کو بولن جے تے یوسف دی قمیص اگوں پھٹی ہے تیری بیوی سچی ہے اینے دفاع کیتا ہے کرتا پھٹ گیا ہے تے جے قمیص پچھوں پھٹی ہے ان کا نہ قمیص خدا من دو بولن فقضا بات وہو من الصادقی جے کرتا پچھوں پھٹیا ہے تیری بیوی جھوٹھی ہے ابے کو دلال فلما را قمیصا قد من دوبرن عزیز مصر دیکھنا ہے تے کرتا تے پچھوں پھٹیا سی سمجھ گیا یوسف نسیا ہے پیچھے دوڑیا تے کہندا ہے اپنی بیوی نو کہندا ہے انہو من قید کنا اے سارے تواڈے فریبی نے کلی نو نہیں آکھیا سارے ساریاں آدم دیاں تیاں تے الزام لا دتا کہندا ہے انہو من قید کنا انا قید کنا عظیم تواڈے مکر تے فریب بڑے نے تے کہندا یوسف عارض ان ہاضا اور یوسف یار جان دی کر واستغفری لزم دے کے زلیخا نو کہندا ہے سارا گناہ تیرا ہے تے تو معافی مانگ ان کے کون تے من الخاتین پر ایہو جیاں گلاں چھپیاں نہیں رہندیاں ایہو جیاں گلاں لکیاں نہیں رہندیاں باورچی دی بیوی ساکی دی بیوی دروگے دی بیوی او لباس پہنان والے دی بیوی اینا پنجاں چوہاں نے بہ کے تم پا دیتی اشتہار شایا کر دیتے زلیخا اور عزیز مصر دی بیوی بھی کوئی عورت ہے آپ پہ زر خریدیا گناہ میں آپ پہ لٹو ہوئی پیئے سارے مصر چ مشہوریاں ہو گئیاں مصر دیاں جڑیاں کراریاں سن تاجراں دیاں بیویاں وزیراں دیاں بیگمات انہاں نے بولیاں ماریاں قرآن کہندا ہے وقال نسوۃن فی المدینہ امراۃ العزیز تراود فتاہا عن نفسہ قد شغفہا حبا انا لنراها فی ضلال مبین اینا بیبیاں نے بولیاں ماریاں وزیراں دیاں بیگماں نے بولیاں مار تے آکھیا کی اوے پھل کھائیے تے باغوں کھائیے پھل کھائیے تے باغوں کھائیے تے قاتل زہر نہ کھائیے او نیوں لائیے تے تھامیں لائیے عزت فرق نہ پائیے تے جس ویلے نے سنیا عزیز مصر دی بیوی نے سنیا قرآن کہندا ہے فلما سمعت بمکرہن ارسلت الیہن جدو انہیں سنیا انہیں کاٹ چھپوا کے ساریاں نوں دعوتنا میں بھیج دیتے کاٹ چھپوایا انہیں آ گیا میں تہاڈی دعوت کرن لگی ہاں یہ ساریاں بیگما کو جب گیا نا کاٹ کاٹ پڑھ کے نا تے تھلے انہیں لکھیا کہ اے دعوت نامہ
عزیز مصر دی اہلیہ ولو جاری ہویا ہے. عزیز مصر دی آج میں ساڑھے مسلمان لکھ دیا نا شادی دا کارڈ لکھن تے مولانا میں حیران رہنا تھلے اے ضرور لکھ دیا کہ توانو دعوت دین والا یعنی کہ توانو صدن والا بیگم و چودھری فلانا آپ دی بیوی دا نام ضرور لکھ دیا بھئی وہ بھی تینو دعوت دے رہی کہ جے نہ لکھن پلاؤ نے نہیں آنا. اللہ اگے دعا کرو اللہ ساڑے ملک دے حال تے رحم فرمائے. شاید بندے ڈر دے آ بھائی حکومت یہ نہ دیے جے نہ لکھا تے ہو سکتا طلاق ہی نہ دے چھڈن کر سکتی ہے نا. اللہ پاک کے دعا کرو اللہ ساڑے ملک دے حال تے رحم فرمائے. 40 بیگماں وزیراں دیاں جنہاں کولے کاٹ گئے تے ادھر عزیز مصر ولوں نہ اخوا دتا بھی سختی نال انہاں نوں آکھ دے اے ساریاں آن اے ساریاں آ گئیاں انہیں تخت لوا دیتے اتنے تکیے لوا دیتے پھل کٹن نہیں دیتے تیز تیز چھڑیاں دیتیاں ساریاں اے چائیں چائیں آئیاں بھی چل کے انہوں کر چل کے سمجھاواں گیاں کیوں تیری مت ماری گئی. جس ویلے ساریاں آ گئیاں نا تے پھل کٹ کے کھان لگ پیاں تے اے بی بی زلیخا اندر جا کے جناب یوسف نو کہن بھی اے یوسف ذرا باہر تشریف لے آئے. اللہ دے نبی باہر تشریف لے آئے. قرآن کہندا ہے فلما رائنہ اکبرنہ وقطعنا ایدیہن تے جدو میرے نبی یوسف دے حسن بھی ایک چلک پئی ساریاں دیاں ہوشاں اڈ گئیاں ساریاں دیاں ہوشاں اڈ گئیاں تے اے پھلاں دے بجائے انہاں نے اپنے ہتھاں تے چھریاں پھیر لئیاں وقطعنا ایدیہن تے زبان تو کہندیاں نے ہاشا للہ ما ہاذا بشرن ان ہاذا الا ملک کریم. اللہ دی پناہ اے بندہ نہیں جے ما ہاذا بشرن اے بندہ نہیں جے انہاں اونتریاں ادھوں گل کی سانو وقت ہون تک پیا مارا نا ادھوں نہ کیا ما ہاذا بشرن ما ہاذا بشرن اے بشر نہیں جے اے انسان نہیں جے ان ہاذا الا ملک کریم. اوہدا دہ لگ گیا آندی اے قالت فذلکن الذی لمتننی فیہ ولقد راودتہ عن نفسی فاستعصم ولئن یفعل ما آمرہ لیسجنن ولیکونن من الصاغرین. جھلک نہیں سہ سکیاں جے میں روز وینیاں آندی یہی وہ گل ہے آخیا میں دعوت میں دیتی ہے بچ ہو گیا ہے جے آخے نہ لگیا تے قید چ جانا پائے گا. اے بیبیاں کہندیاں نے نی زلیخا اسی سمجھانیاں اے 40 دیاں 40 ایک ایک کر کے میرے یوسف نو پرا لے جاندیاں نے آندیاں نے وے یوسف ویکھ تیرے تے کنے پیسے خرچے نے تینوں کنے لاڈ لڑائے نے تیریاں کنیاں انہیں پرورشاں کیتیاں نے اے گل کہہ دے نا مولانا تے اگے آندیاں نے جے او نہیں او پسند تے مینوں ویکھ لے ایڈیاں مکار جے یوسف تینوں زلیخا نہیں نا پسند تے مینوں ویکھ لے دوجی لے گئی کہندی میں نوں ویکھ لا اے 40 دیاں 40 اے کھتے پی گئیاں رب دے نبی یوسف دیاں نالے دھمکیاں او جے لے جانا پاؤ دا جے لے جانا پے گا تے رب دے نبی اوتھے کھلو کے آندے نے رب سجنو احب الیا مما یدوننی الیہ و الا تصرفانی قیدہن اصب الیہن و اکم من الجاہلین. یا اللہ ایمان بچا لے پاویں جیلے بچا لے اللہ ایہو جیاں سیجاں نالوں جیل دی کال کوہلی چنگی ہے. اللہ میری دعا قبول فرما لے انہاں دے فریب کو بچا لے پاویں جیلے پہنچا کے تے ایمان بچا لے. اللہ پاک مینوں اور تینوں ایمان بچان دی توفیق عطا فرمائے. کافی ٹائم ہو چلیا ڈیڑھ گھنٹہ ہو گیا ہے اگر جمعرات اج نہ ہوندی صبح جمعہ نہ پڑھانا ہوندا تے سارے واقعہ انشاءاللہ سنانا سی کیونکہ میرے محترم مولانا دا حکم سی فرمایا.